मैं गया दुआ खाद आले कोल। अच्छा ते पता कीता उंदे कोल सोना यूरिया शार्ट होई खलोती है पियांदा है राती ट्राला आवना ते मैं बिजा दसा तुहाडा कैसे ने सुबह ही भेजनी है सुन राती जो ट्राला लाना है उंदा ए जे इसले असी पुछण जांदे आ उसले उंदे कोल खाद शार्ट हुंदी नहीं सोना यूरिया वाकई शार्ट होए अबू जी मैं तो झूठ नहीं बोलता पिया हकीकत गल ही ने। अच्छा हां ते दूसरा इंज है बे मेरा दिल है दो त्रै दिन जेडी उन्हें कणक गडीनी है ना जी जी जेडे राह कहना बड़े पलीत होंदे ना ओ विचू दाने लुका लेंदे ना। हां लुकांदे ता है त्रै मण अगर किले वगावणी है ना तो ओ दो मण च वगाइंदे ते आने त्रै ही वगाईए पता नहीं लगण देंदे। मेरा दिल है बे मैं उथे ही सिर ते खलो के ना ते सारा काम करावा खाद भी डी ए पी 14,000 तू है ते एक गट्टू च घाट पावे ना तो 14 तक गया ना गया ए त्रै दिन जेड़ा है ना मैं आप उसते खलो के कणक गडेना। गल ते इंजे ही है चलो ठीक है तू इथों रह के ना काम शाम करवा उन्हां कोल। हाँ जी ते बाकी विचू चक्कर शक्कर मैं भी लाउंदा रहसा। तुसी ना ही लाओ ना घर वाला मामला तुसी अपना इत्थे लैण देण कीती रखो उदला मैं कीती रखसांगा। कोई नहीं खैर हो गया अल्लाह खैर ठीक हो गया ते मुंजी वाले पैसे डैन कोई नहीं डै नहीं कोई नहीं मिले कितने मिले ने उन्हां दा भी पता करना पहले तो जाने उन्हां दा पता करा मैं पैसे दा आड़ती कोल। हाँ ठीक है उस तो बाद वोड़ागा वाग जामी। चलो ठीक है ते ट्रैक्टर अपना कदों वापस आना उधर जे ते वंगार ते गया उस मैं कीता ओदे वाल फोन आंदा भी कल आ जाना ए छोटा ट्रैक्टर है हालां जेड़ियां ना नौ इस दे मगर लाई हुई हैं जी हां 11 हालां होंदियां ना ते अपना 75 होंदा ए छोटा हो जावे जी हां चलो हुण गुजारा ते करना ही पौ। चलो ठीक है मैं हुण निकल जाना। ठीक ते जे आना पया ते राती में आ जासा नहीं तो उथे ही रह जासा कोई नहीं अपना। चलो ठीक है कोई मसला नहीं तू भाई देख जानी है। ठीक है अच्छा ये नौकराना भी बड़ा यार ना मसला हुंदा है अजकल किसी दे बसा कोई नहीं रहा। ठीक है जदों तक बंदा आप एहतियात ना करे ना ना ध्यान ख्याल रखे नौकरां दा भी कोई मसला कोई नहीं। चलो छोड़ गया अल्लाह पाक खैर करसी। ओए होए आज तो लेट हो गई पता नहीं मैं पियो साहब कित्थे गयो है दसेंदा ही नहीं मैं बंदा होंदा दस के जांदा है बकई शो दी साडी भूखी खलोती होई है हद हो गई है अब्बे वाली भी आज तो बकई सन बाद दुआ देंदी पई उसी मेरे दी बकरी नु पा लेने तो मेरे दी बवे ना मेरे दी मेरे को ला मेना पहले तो अब्बा मैं तेना नाराज हां भाई तू आज दस से पूछे गयो निकल गया है ते शादी बकरी ते ही आस्ते खलोती होई आई मैं ते कदी ये काम कीता ही नहीं। मेरे दी मैं उदे काम गया मु ते बुढ़ा बंदा मेरे दी बवे ना मेरे कोलो खै ता है अबू जी आई की आई मेरे दी 10 साल हो गए तेरी मां दे मोया। हां ते मैं तेनु बड़ा औखा पालिया आई खै ता है मेरे पियो नु मां दी याद आई बैठी है। मेरे दी हर किसे दा गुजारा भी हुंदा गरीब असे ते मैं हुण ताई किसे बंदे तू काई गल नहीं अखवाई अल्लाह तेरे कज्जे पर्दे रखे अल्लाह मैनू कितू मेरे दी उलामा ना दिवाई पई जो दीन दुनिया दा मैं तेरे वास्ते इत्थे लै आंदुना। अबू आ की ए खैर तई आ कोई भंग भूंग तां नू पी के आया मेरी दियां दे भी उलामे हुंदे पुत्रां दे भी उलामे हुंदे तू मैनू पुत्रां तो ढेर चंगी लगदी है। अब्बा आज तई कदी कोई ओ जी गल तैनू करवाई है जे आज तैनू ए सुज्जी बैठी है गल मेरे दी मुड़ भी एहतियात हुंदी है ते ऐ बंदे होए असि गरीब वासे ढेर गरीब वासे इस तो मेरी दी मतलब जरा। अच्छा गरीब बंदे की है मो गरीब बंदे को की कुत्ते चाक लाए जाते नहीं खैर होवे शाला अल्लाह तेरे कज्जे पर्दे रखे हो तैनू ए के आज वे मोया बैठा है कि खैर तई आज कोई बुखार त नु मेरी दी मुड़े जमाना ई हो जे होया या जम्मा दी जे भी आया रू ओ तेवे गुस्सी बैठी है ते दीन नसीहत देंदा बैठा जी मोड़ ਬੀਵੀਆਂ ਦੀ ਯਾਦਾਂ ਵੀ ਆਉਂਦੀਆਂ ਹੋਈਆਂ ਹਾਏ ਅੱਲਾ ਉਸੇ ਮੇਰੇ ਨਾਲ ਚੰਗੀ ਗੁਜ਼ਾਰੀ ਹੈ ਮੈਨੂੰ ਤਾਂ ਲੱਗਦਾ ਹੈ ਅੱਬੂ ਮੈਨੂੰ ਤਾਂ ਲੱਗਦਾ ਤੂੰ ਵੀ ਅੰਮੀ ਕੋਲ ਨਾ ਜਾਉ ਤਾਂ ਨਹੀਂ ਖੈਰ ਹੋਵੇ ਇਨਸ਼ਾਅੱਲਾ ਜਾਵਣਾ ਤਾਂ ਹੋਇਆ ਇੱਕ ਦੇ ਮੇਰੀ ਦੀ ਮੈਂ ਤੈਨੂੰ ਕਿਦਾਈ ਵੀ ਨਹੀਂ ਜਾਵਾਂ ਦਿੰਦੀ ਮੇਰਾ ਆਵਾਜ਼ ਚੱਲੇ ਨਾ ਤਾਂ ਮੈਂ ਅੰਮੀ ਨੂੰ ਵੀ ਛੇਕ ਕੇ ਲਾਇਆ ਵਾਂ ਤੇਰੇ ਕੋਲ ਬਾਹਾਂ ਜਿਹੜੀ ਜ਼ਿੰਦਗੀ ਦੇ ਦਿਹਾੜੇ ਲਿਖੇ ਨਾ ਮੇਰੀ ਦੀ ਉਹ ਪੂਰੇ ਕਰਨੇ ਨੂੰ
ਬੁੱਢਾ ਬੰਦ ਹੋਇਆ ਹਾਏ ਅੱਲਾ ਮੇਰੀ ਸਮਝ ਕੋਈ ਨਹੀਂ ਆਉਂਦਾ ਪਿਆ ਅੱਬੂ ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਪਿਆ ਹੈ ਪਤਾ ਨਹੀਂ ਕੀ ਅੱਜ ਅੱਬੂ ਦੇ ਅੱਬਾ ਅੱਜ ਕੋਈ ਡਰਾਮਾ ਤੈਨੂੰ ਪੀ ਟੀ ਵੀ ਤੇ ਵੇਖਿਆ ਨਹੀਂ ਮੇਰਾ ਪੁੱਤ ਡਰਾਮਾ ਕੋਈ ਨਹੀਂ ਮੁੜਦੀਆਂ ਜਿਨ੍ਹਾਂ ਦੀਆਂ ਚੰਗੀਆਂ ਧੀਆਂ ਨਾ ਚੰਗੀਆਂ ਧੀਆਂ ਦੇ ਪਿਓ ਹਮੇਸ਼ਾ ਉਹਨਾਂ ਨੂੰ ਸਮਝਾਉਂਦੇ ਨੇ ਅੱਬਾ ਤੂੰ ਕੀ ਗੱਲਾਂ ਕਰਦਾ ਜਿਸ ਵੇਲੇ ਮੈਂ ਤੈਨੂੰ ਆਉਂਦੀ ਹਾਂ ਅੱਬੂ ਕੋਈ ਪੈਸੇ ਇਕੱਠੇ ਕਰਕੇ ਤੇ ਮੈਨੂੰ ਬਾਜ਼ਾਰ ਲੈ ਜਾ ਬੁਆਵੇਂ ਬਾਜ਼ਾਰ ਵਿੱਚ ਮੈਨੂੰ ਕੱਪੜੇ ਲੈ ਦੇ ਜੁੱਤੀ ਲੈ ਦੇ ਉਹਲੇ ਤਾਂ ਤੂੰ ਇਹੋ ਜਿਹੀ ਗੱਲਾਂ ਨਹੀਂ ਕਰਦਾ ਅੱਜ ਤੇ ਉਹਨੂੰ ਪਤਾ ਨਹੀਂ ਕਿ ਸ਼ੌਂਕ ਆਈਏ ਦੀਨ ਕੋਲ ਬਾਗ ਗੱਲਾਂ ਕਰਾਂ ਦੀ ਖੈਰ ਹੋਵੇ ਸ਼ਾਲਾ ਮੈਨੂੰ ਤੇ ਇੱਥੇ ਇਤਬਾਰ ਹੀ ਕਾਇ ਨਹੀਂ ਮੇਰੀ ਦੀ ਉਹ ਜ਼ਮਾਨਾ ਹੀ ਹੋ ਗਿਆ ਹੈ ਕੀ ਹੋ ਜਾਏ ਅੱਬਾ ਜ਼ਮਾਨਾ ਜ਼ਮਾਨਾ ਮੇਰਾ ਪੁੱਤਰ ਖਰਾਬ ਹੈ ਹਲਾ ਜੀ ਆ ਫੇਰ ਖਰਾਬ ਹੈ ਇਹ ਤੈਨੂੰ ਹੋਏ ਪਤਾ ਲੱਗਾ ਅੱਬਾ ਕਿ ਅੱਗੇ ਦਾ ਪਤਾ ਹੈ ਨਹੀਂ ਮੇਰਾ ਪੁੱਤ ਮੋ ਜਿਹੜੇ ਬਜ਼ੁਰਗ ਹੁੰਦੇ ਨਾ ਉਹ ਹੋਰ ਡਿਜ਼ਾਈਨ ਦੇ ਹੁੰਦੇ ਨਾ ਤੇ ਪਤਾ ਨਹੀਂ ਮੈਨੂੰ ਤਾਂ ਪਤਾ ਹੀ ਕੋਈ ਨਹੀਂ ਕਿ ਜ਼ਮਾਨਾ ਖਰਾਬ ਹੈ ਅੱਬਾ ਉਹ ਜ਼ਮਾਨਾ ਖਰਾਬ ਹੁੰਦਾ ਕਿਵੇਂ ਮੇਰੀ ਦੀ ਹੁਣ ਮੈਂ ਤੈਨੂੰ ਕੀ ਸਮਝਾਵਣਾ ਇਹ ਤੇਰੀ ਮਾਂ ਮਰ ਗਈ ਇਤਨੇ ਹੁੰਦੇ ਮੈਂ ਤੇਰੇ ਨਾਲ ਕੱਢੀ ਬੈਠਾ 10 ਸਾਲ ਤਾਂ ਉਹਨ ਸ਼ੋਦੀ ਨੂੰ ਹੋ ਗਏ ਓਏ ਹੋਏ ਅੰਮੀ ਜੀ ਆ ਜਾ ਅੱਜ ਅੱਬੂ ਤੈਨੂੰ ਬਹੁਤ ਯਾਦ ਕਰਦਾ ਅੱਬਾ ਤੈਨੂੰ ਮੈਂ ਫੋਟੋ ਲਿਆ ਦੇਵਾਂ ਅੰਮੀ ਦਾ ਜੀ ਅੱਲਾ ਉਹਨੂੰ ਜੰਨਤ ਜਾ ਦੇਵੇ ਮੇਰਾ ਪੁੱਤਰ ਅੱਲਾ ਜੰਨਤ ਵਿੱਚ ਉਹਨੂੰ ਆਲਾ ਘਰ ਦੇਵੇ ਅੱਲਾ ਉਹਦੇ ਗੁਨਾਹ ਬਖਸ਼ੇ ਅੱਲਾ ਮੇਰਾ ਪੁੱਤ ਤੇਰੀ ਜ਼ਿੰਦਗੀ ਕਰੇ ਅੱਛਾ ਅੱਬਾ ਤੂੰ ਇੰਜ ਕਰ ਇੱਥੇ ਸਕੂਨ ਨਾਲ ਲੰਮਾ ਹੋ ਮੈਂ ਤੇਰੇ ਵਾਸਤੇ ਕਾਹਵਾ ਬਣਾ ਕੇ ਲਾਇ ਆਉਂਦੀਆਂ ਵਿੱਚ ਲਾਚੀ ਪਾ ਕੇ ਉਹ ਪੀ ਤੇ ਸਕੂਨ ਕਰ ਤੇ ਜਿਹੜਾ ਨਾ ਇੰਝ ਕਰੀ ਅੱਖੀ ਨੂਟ ਕੇ ਸਮੀ ਜਿਤਨਾ ਤੂੰ ਅੱਜ ਅੰਮੀ ਨੂੰ ਯਾਦ ਕਰਦਾ ਪਿਆ ਨਾ ਅੱਜ ਮੈਨੂੰ ਪੱਕਾ ਯਕੀਨ ਹੈ ਅੰਮਾ ਤੇਰੇ ਖਾ ਬਚਾਵਾਂ ਅਤੇ ਉਸ ਤੂੰ ਜਿਵੇਂ ਮੈਨੂੰ ਨਸੀਹਾ ਦਿੰਦਾ ਪਿਆ ਨਾ ਉਸ ਤੈਨੂੰ ਆਖਣਾ ਹੈ ਗੱਲ ਸੁਣ ਲਾ ਮੇਰੀ ਅਗਰ ਤੂੰ ਦੂਆ ਨਿਕਾਹ ਕੀਤਾ ਜਾਂ ਸ਼ਾਦੀ ਕੀਤੀ ਤੇ ਮੈਂ ਤੈਨੂੰ ਥਾਂ ਲੈ ਜਾ ਸਾ ਜਿੱਥੇ ਮੈਂ ਗਈ ਹਾਂ ਅਈਓ ਜੇ ਖਾਬ ਤੈਨੂੰ ਆਵਾਂ ਆਈ ਆ ਤੇਰੇ ਕੱਜੇ ਪਰਦੇ ਉਠੀ ਮੇਰਾ ਪੁੱਤ ਕਾਵਾ ਬਣਾ ਜੇ ਮੇਰੀ ਤਬੀਅਤ ਜਿਹੜੀ ਖਰਾਬ ਹੈ ਚਾਹ ਦਾ ਕੁਟ ਬਣਾ ਲਿਆ ਅੱਬਾ ਵੀ ਨਾ ਮਖੌਲ ਹੀ ਕਰਦਾ ਰਹਿੰਦਾ ਪਤਾ ਨਹੀਂ ਰੋ ਕਿਹੜੀ ਪਾਸੇ ਵਗ ਗਿਆ ਜਨਾਬ ਜਨਾਬ ਖੈਰ ਹੋਵੇ ਜਨਾਬ ਅੱਜ ਅਸੀਂ ਆਈ ਤੂੰ ਜਿਹੜਾ ਹੈ ਨਾ ਇਹ ਜੇ ਟਹਿਲਦਾ ਪਤਾ ਹੈ ਮੈਂ ਤਾਂ ਦੂਰੋਂ ਟੁਰੇ ਆਮਨਾ ਵੇਖਿਆ ਕੋਲ ਮੈਂ ਬੜਾ ਆਪਣੇ ਮੂੰਹ ਦਾਨੇ ਲੱਗਾ ਹੈ ਇਦੂ ਵੇਖ ਤੇ ਇਦੂ ਵੇਖ ਖੈਰ ਹੈ ਯਾਰ ਬੋਇਨ ਹਾਂ ਦੱਬੀ ਪਈ ਅੱਛਾ ਤੇ ਰਾਤੀ 20 ਸਟਾਵਣਾ ਤੇ ਸਵੇਰ ਇਹ ਜਿਹੜੀ ਹੈ ਨਾ ਗੜ ਛੋੜਨੀ ਹੈ ਤੇ ਉਹ ਇਸ ਚੱਕਰ ਰਾਤ ਨੂੰ ਮੈਂ ਆਖਿਆ ਅਸੀਂ ਅਗਾ ਚੱਕਰ ਲਾਵੀਂ ਅੱਛਾ ਬਈ ਵੇਖੀਏ ਕੀ ਹਿਸਾਬ ਕਿਤਾਬ ਹੈ ਬੋਇਨ ਦਾ ਤੂੰ ਆਇਆ ਕੋਈ ਨਹੀਂ ਪਤਾ ਨਹੀਂ ਕੀ ਰੋਲਾ ਬਣਿਆ ਇਸ ਤੂੰ ਸੁਣਾ ਮੈਂ ਘਰ ਗਿਆ ਮੂੰ ਤੇਰੇ ਅੱਬੂ ਨਾਲ ਮੁਲਾਕਾਤ ਹੋਈ ਹੈ ਅੱਛਾ ਉਸ ਦੱਸਿਆ ਕਿ ਸਾਹਿਬ ਹੋਰੀ ਇੱਥੇ ਆਏ ਹੋਏ ਨੂੰ ਅੱਜ ਅੱਜ ਕੱਲ੍ਹ ਉਹਨੂੰ ਜ਼ਮੀਨਾਂ ਦਾ ਬੜਾ ਅਹਿਸਾਸ ਹੋਇਆ ਬੰਦਾ ਉਸ ਆਖਿਆ ਗਾਂ ਮੈਂ ਜਾਂਦਾ ਅਤੇ ਮੈਂ 5-6 ਦੀ ਵਾਰ ਉੱਥੇ ਹੀ ਰਹਿਣਾ ਸੁਨੇਹ ਨਹੀਂ ਅਹਿਸਾਸ ਹੁੰਦਾ ਹੈ ਨਾ ਮੁੜ ਜ਼ਹਿਰੀ ਗੱਲ ਇਹ ਖੂਨ ਵਿਟੀਂਦਾ ਹੈ ਵਾਜ ਤੇ ਹੁਣ ਮੇਰੀ ਗੱਲ ਸੁਣ ਜਿਹੜਾ 20 ਅਸਾਂ ਲਿਆ ਪਤਾ ਹੀ ਕਿਵੇਂ ਮਾਣ ਲਿਆ 6,000 ਤੂੰ ਮਾਣ ਲਿਆ 20 ਦਾ ਕਣਕ ਦਾ ਅੱਛਾ 3 ਮਾਣ ਕਿੱਲੇ ਵਗਾਉਣੀ ਹੈ ਠੀਕ ਹੈ ਇੱਕ ਮਾਣ ਵੀ ਤੁੜਕਾ ਲਵੇਂ 6,000 ਹੋ ਗਿਆ ਹਲਾ DAP ਖਾਦ ਹੈ 14-15,000 ਤੋਂ ਇੱਕ ਗੱਟੂ ਹੀ ਤੁੜਕਾ ਲਵੇਂ 14-15,000 ਹੋ ਗਿਆ ਅੱਛਾ ਹੁਣ ਅੱਬੇ ਨੂੰ ਤਾਂ ਇਤਮਾਦ ਹੈ ਬਈ ਰਾਖ ਮੇਰੇ ਚੰਗੇ ਨੂੰ ਲੇਕਿਨ ਮੈਨੂੰ ਪਤਾ ਹੈ ਜਿਹੜੇ ਚੰਗੇ ਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਲੁਕਾਈਂਦੇ ਵਧੇ ਹੁੰਦੇ ਨੇ ਹਿਸਾਬ ਕਿਤਾਬ ਕਰਨ ਲੱਗ ਗਏ ਉਹ ਭਾਈ ਆਪਣੀ ਵਿਰਾਸਤ ਤੇ ਆਪਣੀ ਆਰਸ਼ਾ ਤੇ ਕਾਬੂ ਹੋਣੇ ਲਾ ਨਹੀਂ ਪਾਉਣਾ ਤੇ ਕਦੋਂ ਪਾਉਣਾ ਅੱਛਾ ਤੂੰ ਸੁਣਾ ਬੜਾ ਮੈਂ ਤੇਰੇ ਕੋਲ ਟੋਰ ਕੇ ਕਿੱਥੋਂ ਆਇਆ ਬਸ ਆਪਣੇ ਜਨਾਬ ਦੁੱਖੜੇ ਸੁਣਾਉਣ ਲੱਗ ਗਿਆ ਯਕਦਮ ਤੂੰ ਮੈਨੂੰ ਤਾਂ ਦੁੱਖੜੇ ਕਿੱਥੇ ਬੜਿਆ ਮਰਜ਼ੀ ਵਾਲਾ ਤੂੰ ਕੋਈ ਬੰਦਾ ਹੈ ਤੂੰ ਕੋਈ ਚਾਹ ਪਾਣੀ ਤਾਂ ਮੇਰੇ ਕੋਲ ਪੁੱਛ ਲੈ ਹੁਣ ਤਾਂ ਆਇਆ ਚਾਹ ਹੀ ਜਾਂਦੇ ਆ ਹਾਂ ਡਾਰੀ ਤੇ ਅੱਛਾ ਕੁਤਰੋ ਘੜ ਦਸਤੀ ਚੋਲ ਹੀ ਸਾਂ ਗਿਆ ਮੁੜ ਕੇ ਡਰੋਲਾ ਰਾਗ ਨੂੰ ਅਕਸਾਂ ਚਾਹ ਪਕਵਾ ਲੈਂਦੇ ਆ ਤੇ ਬੜਿਆ ਸੁੱਕੀ ਚਾਹ ਪੀਵਣ ਨਾ ਕਿਸੇ ਟਾਈਮ ਮੇਰੀ ਪਾਰਟੀ ਅਟੈਂਡ ਕਰ ਲਈ ਕਾਰ ਪਾਰਟੀ ਕਿਹੜੀ ਅੱਛਾ ਪਾਰਟੀਆਂ ਹੁਣ ਭੁੱਲ ਗਿਆ ਤੂੰ ਹੈ ਯਾਰ ਤੈਨੂੰ ਪਤਾ ਟਾਈਮ ਬਹੁਤ ਮੇਰੇ ਕੋਲ ਹੁੰਦਾ ਥੋੜ੍ਹਾ ਸਕੂਲ ਹੋਇਆ ਹੁਣ ਕੋਈ ਛੁੱਟੀਆਂ ਹੋਈਆਂ ਅਤੇ ਤਾਂ ਇੱਥੇ ਆਇਆ ਵਾ ਤਾਂ ਜਿਵੇਂ ਆਇਆ ਮੈਂ ਆਖਿਆ ਪਹਿਲੇ ਆਇਆ ਮੈਂ ਸ਼ੇਰ ਕੋਲ ਜਾਂਦਾ ਤੈਨੂੰ ਮਿਲ ਕੇ
ਹੁਣ ਜਾਣਾ ਹੈ ਮੋੜਾ ਕਦੋਂ ਇਹ ਮੈਂ ਤੈਨੂੰ ਦੱਸਾਂ ਹਾਂ ਮੇਰੇ ਨਾਲ ਬਾਣ ਵਾਸਤੇ ਤੇ ਖਾਵਣ ਪੀਵਣ ਵਾਸਤੇ ਨਾ ਲੋਕ ਤਰਸਦੇ ਨਹੀਂ ਤੈਨੂੰ ਪਤਾ ਮੇਰੀ ਪਾਰਟੀ ਆਮ ਜਿਹੀ ਪਾਰਟੀ ਨਹੀਂ ਹੁੰਦੀ ਪਤਾ ਹੈ ਮੈਨੂੰ ਬੋਲੇ ਫੁੱਲ ਇੰਜੋਇਮੈਂਟ ਹੁੰਦਾ ਹੈ ਯਾਰ ਬਸ ਕਦੀ ਜ਼ਿੰਦਗੀ ਚ ਇੰਜੋਏ ਵੀ ਕਰ ਲਿਆ ਕਰ ਤੇ ਸਿਰਫ ਖਾਵਣ ਪੀਵਣ ਹੀ ਨਹੀਂ ਹੁੰਦਾ ਹੋਰ ਹੀ ਬਹੁਤ ਕੁਝ ਹੁੰਦਾ ਯਾਰ ਮੈਂ ਸ਼ੇਰ ਇਹ ਗੱਲਾਂ ਮੈਂ ਨਾ ਕਿਤੀਆਂ ਕਰ ਤੈਨੂੰ ਪਤਾ ਹੈ ਕਿ ਮੈਂ ਇਹਨਾਂ ਗੱਲਾਂ ਦਿਲਚਸਪ ਨਹੀਂ ਰੱਖਦਾ ਜਿਹੜੇ ਤੂੰ ਪਾਰਟੀਆਂ ਬਣਾਉਂਦਾ ਨਾ ਇਹ ਪਾਰਟੀਆਂ ਮੈਂ ਕਦੇ ਨਹੀਂ ਕੀਤੀਆਂ ਮੈਂ ਜਦਣ ਵੀ ਬਾਈ ਗੱਲ ਸੁਣ ਲਾ ਤੇ ਮੈਂ ਉਦਣ ਵੀ ਆਖਿਆ ਜਦਣ ਵੀ ਦਿਲ ਲਾਉਣਾ ਨਾ ਇੱਕ ਨਾਲ ਲਾਉਣਾ ਤੇ ਜਿਸ ਨਾਲ ਦਿਲ ਲਾਉਣਾ ਉਸ ਨਾਲ ਸ਼ਾਦੀ ਕਰਨੀ ਹੈ ਬਸ ਬਾਕੀ ਇਹ ਜਿਹੜੇ ਤੂੰ ਆਉਂਦਾ ਇਹ ਕੰਮ ਇੱਥੋਂ ਆਉਂਦੇ ਚਲੋ ਤੇਰਾ ਮੁੜ ਮਿਜ਼ਾਹਰ ਬਣਵਾਈਸਾਂ ਜੇਸਲ ਤੂੰ ਮਰ ਗਿਓ ਤੂੰ ਤਾਂ ਮੁੜ ਬੜਾ ਕੋਈ ਆਸ਼ਿਕ ਮਜਨੂੰ ਮਲੂਮ ਹੁੰਦਾ ਪਿਆ ਹੈ ਹਜੇ ਤੱਕ ਤਾਂ ਕੋਈ ਐਸੀ ਆਈ ਨਹੀਂ ਜਿਹੜੀ ਮੇਰਾ ਦਿਲ ਜਿੱਤ ਸਕੇ ਅੱਛਾ ਹਾਂ ਜੇ ਕੋਈ ਆ ਗਈ ਨਾ ਤੂੰ ਵੀ ਆਖਸਿਆ ਕਿ ਬਾਈ ਵਾਕਿਆ ਤੂੰ ਕੋਈ ਪਸੰਦ ਕੀਤਾ ਕਿਸੇ ਦੀ ਤਾਂ ਕਿਸਮਤ ਸੜਨੀ ਹੈ ਹਾਂ ਮਤਲਬ ਮਜ਼ਾਕ ਕਰਦਾ ਪਿਆ ਆ ਮੁੜ ਤੈਨੂੰ ਚਾਹ ਪਾਣੀ ਕਰਾਵਾਂ ਚੱਲ ਹੋਰ ਸੁਣਾ ਚਾਚਾ ਰਜਾ ਵਧਾ ਹੈ ਆ ਮੇਰਾ ਪੁੱਤਰੋ ਵਾਲੇਕੁਮ ਅਸਲਾਮ ਆ ਮੇਰਾ ਪੁੱਤਰ ਕੀ ਹਾਲ ਹੈ ਖੈਰ ਹੈ ਠੀਕ ਠਾਕ ਬਿਲਕੁਲ ਤੁਸੀਂ ਸੁਣਾਓ ਉਹ ਤੂੰ ਤਾਲਿਬ ਦਾ ਹੈ ਜੀ ਹਾਂ ਜੀ ਹਾਂ ਅੱਛਾ ਖੈਰ ਹੋ ਵੀਰ ਸੰਜਾਣ ਲਿਆ ਨੇ ਹਾਂ ਸੰਜਾਣ ਲਿਆ ਕਾਦ ਬਹੁਤ ਤਾਲੂ ਵੇਖ ਕੇ ਅੱਛਾ ਬਬੋ ਨਾ ਔਰ ਖੈਰ ਹੈ ਅਲਹਮਦੁਲਿਲਾ ਬਿਲਕੁਲ ਠੀਕ ਠਾਕ ਮੈਂ ਤਾਂ ਘਰ ਲੱਭਦਾ ਲੱਭਦਾ ਮੈਂ ਤਾਂ ਘੰਟਾ ਪੂਰਾ ਹੋ ਗਿਆ ਕਿਸੇ ਕੋਲ ਪੁੱਛ ਕਿਸੇ ਕੋਲ ਪੁੱਛੋ ਅੱਛਾ ਹਾਂ ਹੁਣ ਜਾ ਲੱਭਾ ਹੈ ਜੀ ਹਾਂ ਤੋ ਅੱਬੇ ਤੁਹਾਡੇ ਨਾਲ ਗੱਲ ਕੀਤੀ ਹੋਈ ਆਈ ਉਹ ਕਿਤੇ ਬੱਕਰੀ ਦੀ ਆ ਹਾਂ ਹਾਂ ਕੀਤੀ ਆਸੂ ਬੱਕਰੀ ਦੀ ਹਾਂ ਤੇ ਉਸ ਆਖਿਆ ਕਿ ਜਾਵੇਂ ਚਾਚੇ ਹਾਲ ਤੇ ਉਹਦੇ ਕੋਲ ਜਾ ਕੇ ਲੈ ਆਵੇਂ ਅੱਛਾ ਤੇ ਉਹਦੇ ਵਾਸਤੇ ਆਇਆ ਮੂੰ ਅੱਲਾ ਖੈਰ ਹੋਵੇ ਮੇਰਾ ਪੁੱਤਰ ਬੱਕਰੀ ਤੈਨੂੰ ਵਿਖਾਈਨੇ ਆਏ ਤੇ ਵੇਖ ਲਾ ਬੱਕਰੀ ਚਾਚਾ ਵੇਖਣੀ ਕੀ ਹੈ ਅੱਬਾ ਆਪੇ ਕਰ ਲਏ ਸੀ ਜਿਵੇਂ ਉਸ ਕਰਨਾ ਹੈ ਉਸ ਵੇਖੀ ਹੋਣੀ ਹੈ ਤੁਹਾਡੇ ਕੋਲ ਆ ਕੇ ਚਲੋ ਉਹ ਮੇਰਾ ਪੁੱਤ ਤੂੰ ਲੈ ਲਾ ਤੇ ਉਹ ਦੋ ਪਠੋਰੇ ਨੇ ਉਹ ਸੀ ਮੇਰਾ ਪੁੱਤਰ ਇਹ ਦੱਸੋ ਪਿਓ ਹੁਣ ਕੀ ਕਰਨ ਦੇ ਚਾਚਾ ਉਸ ਕੀ ਕਰਨਾ ਹੁਣ ਘਰ ਬਹਾ ਛੱਡਿਆ ਹੈ ਸਾ ਕਿ ਤੂੰ ਬਹੁ ਅਸੀਂ ਆਪੇ ਕਰ ਲਿਸ ਹੈ ਅੱਛਾ ਆ ਦੋਵੇਂ ਵਿਰਾ ਜਿਹੜੇ ਨੇ ਸਾਰੇ ਕੰਮ ਧੰਦੇ ਅੱਜ ਹੈਨ ਰੁੱਧੇ ਹੋਏ ਹਲਾ ਮੈਂ ਆ ਮੈਂ ਪੜ੍ਹਦਾ ਤੇ ਕਹੋ ਛੁੱਟੀਆਂ ਹੋਈਆਂ ਤੇ ਮੈਂ ਘਰ ਆਇਆ ਤੇ ਅੱਬੇ ਆਖਿਆ ਕਿ ਜਾ ਚਾਚੇ ਹਾਲ ਤੇ ਉਸ ਨਾਲ ਮੇਰੀ ਗੱਲ ਹੋਈ ਹੋਈ ਹੈ ਹਾਂ ਤੇ ਮੁੰਨਾ ਕੀ ਕਰਦਾ ਹੈ ਉਹ ਆਪਣਾ ਮੋਬਾਈਲਾਂ ਦੀ ਦੁਕਾਨ ਬਣਾਈ ਪਤਾ ਹੈ ਅੱਛਾ ਅੱਲਾ ਜ਼ਿੰਦਗੀ ਕਰਨੇ ਹਾਂ ਤੇ ਹੋਰ ਸਾਰੇ ਠੀਕ ਠਾਕ ਹੋ ਜੀ ਹਾਂ ਬਿਲਕੁਲ ਠੀਕ ਠਾਕ ਸ਼ੁਕਰ ਅਲਹਮਦੁਲਿਲਾ ਤੇ ਤੁਸੀਂ ਇਕੱਲੇ ਇਕੱਲੇ ਬੈਠੇ ਹੋ ਜੀ ਆ ਸ਼ੇਰ ਗਈ ਹੈ ਇਹਦੇ ਕੰਮ ਤੇ ਉਹ ਆ ਜਾਂਦੀ ਹੈ ਤੇ ਤੂੰ ਬਾਹਰ ਜੋ ਦੁਆ ਫਿਰਾਇ ਬਾਹਰ ਨਾ ਹੀ ਵਗ ਗਿਆ ਉਹ ਗਿਆ ਆਈ ਮਹੀਨਾ ਉਹਦੇ ਮੱਸੇ ਕੱਢਿਆ ਸੀ ਤੁਹਾਨੂੰ ਪਤਾ ਜੇ ਮੈਂ ਇੱਥੋਂ ਉਹ ਸਦਵੇਂਦੇ ਤੋਂ ਤੇ ਉੱਥੇ ਮੁੜ ਜਾ ਕੇ ਕੀ ਕਰਨ ਦੇ ਨਾ ਹਾਂ ਉੱਥੇ ਤਾਂ ਉਹਨਾਂ ਬੜੇ ਸਬਜ਼ ਬਾਗ ਵਿਖਾਏ ਕਿ ਇੱਥੇ ਮਹੀਨੇ ਦੇ ਤੁਹਾਨੂੰ ਜਨਾਬ ਲੱਖ ਰੁਪਏ ਤਨਖਾਹ ਮਿਲਦੀ ਅਤੇ ਬੜਾ ਸੌਖਾ ਕੰਮ ਹੈ ਕੋਈ ਔਖਾ ਔਖੇ ਆਏ ਨੇ ਉੱਥੇ ਉਹ ਲਾ ਚੜੇ ਉਹਨੇ ਜਾ ਕੇ ਮਜ਼ਦੂਰਾਂ ਵਾਲੇ ਕੰਮ 'ਤੇ ਨਹੀਂ ਇਹ ਤਾਂ ਸਰਕਾਰੀ ਚਾਮਣੀ ਹੁੰਦੀ ਤਾਂ ਉਹ ਇੱਥੇ ਚਾਹ ਲਵੇ ਸਾਈਂ ਚਾਹ ਵੱਤੇ ਆ ਉੱਥੇ ਉਹ ਗਿਆ ਹੈ ਉਸ ਮਹੀਨੇ ਬਾਅਦ ਆਪਣੇ ਵੀਡੀਓ ਕਾਲ ਕੀਤੇ ਸੋ ਹੱਥ ਵਿਖਾਏ ਸੋ ਆਏ ਵੇਖੋ ਆਏ ਜਾਂ ਡਾਂਡਾ ਉਭਰੀਆਂ ਪਈਆਂ ਅਤੇ ਮੈਂ ਇੱਥੋਂ ਨਹੀਂ ਰਹਿੰਦਾ ਅਤੇ ਰੋਵੇ ਅੱਬੇ ਆ ਕੇ ਔਰ ਤੂੰ ਵਾਪਸ ਆ ਜਾ ਤੇ ਤੂੰ ਨਹੀਂ ਹੁੰਦਾ ਕੰਮ ਅਤੇ ਆਮਿਰ ਉਹ ਕਿਹੜੇ ਕੰਮ 'ਤੇ ਲੱਗੋ ਹੈ ਅਸਲਾਮ ਅਲੈਕੁਮ ਵਾਲੇਕੁਮ ਅੱਬੂ ਜੀ ਆ ਮੇਰਾ ਬੱਚਾ ਕੀ ਹਾਲ ਹੈ ਮਾਨ ਆਏ ਹੋ ਨਿਕੋ ਕੀ ਹਾਲ ਹੈ ਠੀਕ ਚਾਚਾ ਹੀ ਹੋਏ ਜੀ ਇਹ ਮੇਰੀ ਦੀ ਹੈ ਮੇਰਾ ਮਾਸ਼ਾਅੱਲਾ ਤੇ ਬੜੀ ਵੱਡੀ ਹੋ ਗਈ ਹੈ ਜੀ ਵੱਡੀ ਵੀ ਹੋ ਗਈ ਤੇ ਮੋਟੀ ਵੀ ਹੋ ਗਈ ਹੈ ਮੇਰਾ ਪਿਓ ਮੈਨੂੰ ਬਹੁਤ ਖਵਾਇੰਦਾ ਹੈ ਨਹੀਂ ਮੋਟੀ ਤਾਂ ਕੋਈ ਨਹੀਂ ਬੜੀ ਪੇਟ ਹੈ ਨਹੀਂ ਮੇਰਾ ਪੋਤਰਾ ਦੋਸ ਬਿੰਦੀ ਹੈ ਮੇਰਾ ਪਿਓ ਤਾਂ ਆਂਦਾ ਹੈ ਦੰਮੀ ਜਾ ਕੇ ਨਾ ਦੋ ਤੇ ਵਾਹੀਆਂ ਤੇ ਵੱਜ ਕੇ ਆਈ ਕਾ ਬਈ ਤਾਂ ਕਿ ਲਿਸੀਓ ਮੈਂ ਪਰ ਮੈਂ ਤੂੰ ਬਜਿੰਦਾ ਨਹੀਂ ਸਾਹ ਚੱਕ ਜਾਂਦਾ ਅੱਛਾ ਕਿਤੇ ਗਿਆ ਮੈਂ ਬੱਕਰੀ ਪੱਠੇ ਅੱਬਾ ਜੀ ਮਹਿਮਾਨ ਜੋ ਆਇਆ ਹੈ ਤੇ ਤੁਸੀਂ ਇਹੀ ਅਡੋਲ ਹੋ ਕੇ ਬੈਠੇ ਹੋ ਕੋਈ ਦੁਕਾਨ ਤੇ ਜਾਓ ਕੋਈ ਬੋਤਲ ਲੈ ਆਵੋ ਮੇਰਾ ਪੁੱਤਰ ਮੈਂ ਲੈਮ ਨਾ ਬੋਤਲ ਹੀ ਲੈਮ ਨਾਲ ਤੇ ਚਾਹ ਹੀ ਬਣਾਉਣੇ ਵਾਸਤੇ ਨਾ ਨਾ ਤੇਰੇ ਆ ਜਾਓ ਤੁਸੀਂ ਇਹ ਮਹਿਮਾਨ ਤਾਂ ਬੇਜ਼ਬਾਨ ਹੁੰਦੇ ਨੇ ਮਹਿਮਾਨ ਨਾ ਹੀ ਕਦੀ ਆਖਿਆ ਸਾਨੂੰ ਬੋਤਲ ਚ ਦੇਵੋ ਜਾਂ ਚਾਹ ਚ ਦੇਵੋ ਤੇ ਨਾਲ ਬਿਸਕਟ ਹੀ ਚ ਦੇਵੋ ਮੇਰਾ ਪੁੱਤ ਤੁਸੀਂ ਮੁੜ ਬਹੁਤ ਮੈਂ ਦੁਕਾਨ ਤੋਂ ਕੰਡ ਪੱਤੀ ਲਈ ਆ ਚਲੋ ਚਾਚੇ ਤੁਸੀਂ ਜਾਓ ਹਾਂ ਤੁਸੀਂ ਜਾਓ ਅੱਬੂ ਮੈਂ ਉਹਦੇ ਨਾਲ ਗੱਪ ਸ਼ੱਪ ਲੈਣੀ ਆ ਇੱਥਾਂ ਤਾਂ ਅੱਛਾ ਠੀਕ ਹੈ ਮੇਰਾ ਪੁੱਤਰ ਬਹੁ ਹਾਂ ਮੈਂ ਮੋੜ ਖੰਡ ਪੱਤੀ ਲੈ ਕੇ ਤੇ ਹੁਣ ਵਗ ਗਿਆ ਮੈਂ ਅੱਬਾ ਪੱਤੀ ਪਈ ਐ ਸੇ ਖੰਡ ਲੈ ਅੱਛਾ ਖੰਡ ਮੇਰੇ ਦੇ ਲੈ ਕੇ ਆਇਆ ਮੈਂ ਹਾਂ ਤੇ ਉਦੋਂ ਆ ਕੇ ਕੋਈ ਨਾਕ ਕਪੜੇ ਵਟਾ ਲੋ ਐ ਲੱਗਦਾ ਪਿਆ ਪਤਾ ਨਹੀਂ ਸਦੀਆਂ ਪੁਰਾਣੇ ਕਪੜੇ ਪਾਏ ਹੋਏ ਨਹੀਂ ਆਵਣਾ ਉਹਨੂੰ ਆਖਿਆ ਮੂੰ ਆਵੇਂ ਤੇ ਮੇਰੀ ਸ਼ੇਪ ਹੀ ਕਰੀ
चाचे तालिब दे ओ मैं उसे निक्की जी आऊं जैसे चाचा तालिब साडे घर आंदा हा ते ओ मेरे नाल जे है ना हाँ मैनू प्यार करदा ते आंदा मेरे अब्बे नू के जी धी है गट खवाया कर इस जैसे व्डे होव है ना इस एडी मोटी बनना तो मैं आखदी अम्मू चाचा मैं कोई तेरे घरों खानी है जाके हर वे मैं तंग की रखता है तो बहुत मखौल करता ही एडे मजाक करता ही तो तू वेख लगता ही नहीं चाचे तालिब का है वह तो खैर ही मेरी है तो तू अं सुा होया हैलो मैं गल करती पई है तो मैं नहीं लगता है तुसी किदाई होई दे वाग गए यार नहीं नहीं मैं तो वेला पियो तू किदा सोना बोलदी है तू सच्ची बहुत सोना बोलदी कितनी सोना मैं तो दसैनी हां मेरी जेई अम्मी आ ना ओ भी मेनू आंदी आई के मेरी जेई दी है ना मीए मिठू वांग बोलदी है हेक मो मेरी जबान भी ततली है ना तोतली तोतली तो वो आंदी आई किड्डा सोहना मेरी धी बोलदी है इंज करदा है दिल मैं सुनदी रहा तो तू बोलदी रवे तो हेक और तेन गल दसा मेरा अब्बा तंग हो जाता है आज वेले मैनू आखी रखता है क्यों क्यों तंग हो जाता है मेरा तो दिल करता पे तू बोलदी रहे तो मैं सुनता जावा हाँ तू वो तू सो शुक्र है मैनू भी आई कोई जलिया जो देखू मैं बोलना बह के पता की है अब्बा मैनू आंदा मेरी दी अही करके मेरी दी गट बोली कर दिया गट बोल दियाँ चंगिया लगदिया नो दिया एडिया बुला चंगिया नहीं लगदिया तो मैं नहीं अब्बा मैं तो बोला ना तो मैं बोला तो बगैर आ ही नहीं सकती मैं लगता तू तकरीबन महीना हो गया बोली कोई ना कुत्ता ही बुलंदी पई है अई ते अब्बू आंदा है ना तो मैं किदा यमदी जानदी ता कोई ना ओए होए मैं डर लगता है ना तू केडा तू बुद्धू है एडा वड्डा तेरा कद है ते ओ दे कोल मुर्गी को तू डरदा पे है जैसे खाना है उसे कोई तू डरदा अच्छा मेरी गल सुन अबू गुरु के समझांदे बार क्यों जी तो मेरे अबू दा की कोई डकैती करनी नहीं मैं आंदा पे के अगर वो बाहर जस ना तो तू चुप रहनी बोर होंदी रहनी चलो मैं आ गया कर सा गल्ला कर सा हां एक गल होए जैसे मैं आप बकरी के पट्ठे वे जानी है ना उत्ते तू आ गया कर टाक ते बह के ते असी गप्पा लाइया कर सा है हाँ पक्की गल है पक्की गल अच्छा गल सुन पक्की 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 गल ते पक्की गल है अच्छा असी मेरा अब्बा आंदा है भाई जो है ना छुआ ना ढेर गप्पा नहीं लवी दिया ते अच्छा, मैं कोई बाहर का चोर हाँ मैं तो तुहाडा अपना मैं तो घर का बंदा चाचा आवे ना उसको पूछिए घर का बंदा के पराना पूछिए कहाँ हाँ अबे तो कदी नहीं आख्या पे पराया ना गल्ला नहीं कर दिया ते आप या ना काल लवी दिया ठीक है मैं तेरे ना गल्ला कीतिया कर सा अच्छा कित्ते बड़ा तू कित जानी है बकरी चरावन बकरी चरावन आप ये जो आई है साड़ी है ना आ घर ए दी बैक साइड पे जित मोटा लगी हुई है जिस टाइम चाचा घर ना होवे ना हां उस टाइम तो मैं दसना है तो मैं पक्का टाइम दस मैं उठ आया कर सा अल मैं आज अब्बू को पूछ ले सा अब्बा जैसे तू घर ना होवे ना ओसे ए अबे को नहीं आयो ये गल्ला पेवा ना नहीं करें दिया ए ये गल्लियां करेवे ना अबे नाल ਉਹ ਕਾਵੜ ਜਾਂਦੇ ਨੇ ਅੱਬੇ ਨਹੀਂ ਹੁੰਦੇ ਅੱਬਾ ਹੁੰਦਾ ਹੈ ਅੱਬੇ ਨਾਲ ਕਿਤੇ ਵੀ ਨਾ ਇਹ ਗੱਲ ਉਹ ਕਾਵੜ ਜਾਂਦਾ ਹੈ ਅੱਛਾ ਹਾਂ ਮੋਂ ਗੁਨਾਹ ਹੁੰਦਾ ਹੈ ਅੱਬੇ ਕੋ ਗੱਲ ਲੁਕਾਵਾ ਉਹ ਮੈਂ ਤੁਹਾਡਾ ਆਪਣਾ ਹਲਾ ਕਿਸੇ ਪਰਾਏ ਛੁਹਾਰ ਦੀ ਗੱਲ ਲੁਕੀ ਵੇ ਨਾ ਤੇ ਮੋੜ ਗੁਨਾਹ ਹੁੰਦਾ ਹੈ ਆਪਣੀ ਦੀ ਗੱਲ ਬੰਦਾ ਲੁਕਾਏ ਪੱਤੇ ਗੁਨਾਹ ਕੋਈ ਨਹੀਂ ਹੁੰਦਾ ਚਲੋ ਠੀਕ ਹੈ ਮੈਂ ਨਾ ਇਹ ਅੱਬੇ ਨੂੰ ਨਾ ਦੱਸੇ ਸਾ ਮੈਂ ਨਾ ਅੱਬੇ ਜੇ ਦੋ ਮੈਂ ਕੋ ਪੁੱਛਿਆ ਮੈਂ ਉਦੋਂ ਦਾ ਛੜੇ ਸਾ ਠੀਕ ਹੈ चलो तू एक बार मिल से ना तेरा दिल ही नहीं करना बिन दसाण वास्ते चलो ठीक है इंज कर दे है तू हो बो ते अब्बा पत्ती लेके आवा ला मैं तेरे वास्ते उत्ते चाह रख ले नहीं नहीं मैं नहीं मुझे अंदर गल सुन मैं आया मु बकरी लेन हाय हाय साडी बकरी ले तू आया हूं ओ मैं पहले लेन आया मैं लेकिन हुन मेरा दिल को नहीं लेके जावण वास्ते क्यों उसे बकरी दे बहाने ते मैं ते आवणा है बहाने क्यों अपना घर जो आया ते तू रिश्तेदार है साडा ते मैं तैनू के जरूरत है बहाना लावांदी ओ ਤੈਨੂੰ ਕੀ ਗੱਲ ਕਰ ਬੈਠਾ ਉਂਝ ਮੈਂ ਗੱਲ ਕੀਤੀ ਹੈ ਅੱਛਾ ਠੀਕ ਹੈ ਬਹਾਨੇ ਨਾਲ ਆ ਜਾਂ ਐਵੇਂ ਆ ਬਾਕੀ ਇੱਕ ਗੱਲ ਹੈ ਰੋਜ਼ ਡੇਲੀ ਮੈਂ ਨਾ ਗੱਪ ਲਾ ਮੈਂ ਆਵਾਂ ਤੋ ਮੈਂ ਲਾਜ਼ਮੀ ਅੰਸਾ ਹਲਾ ਕਿੰਨੇ ਵਜੇ ਆਵਾਂ 1 2 3 ਹਾਂ 3 ਵਜੇ ਮੈਂ 2 ਵਜੇ ਆ ਜਾਸਾਂ 2 ਵਜੇ ਤੇਰੀਆਂ ਗੱਲਾਂ ਸੁਣਨ ਵਾਸਤੇ ਤਾਂ ਮੈਂ ਆਣਾ ਮੈਂ ਜਾਵਾਂ 2 ਮਿੰਟ ਹੈ ਵੀ 2 ਵਜੇ
ਦੰਮੀ ਇੱਕ ਵਾਰੀ ਅੱਬੇ ਨੂੰ ਚਾਹ ਮੋ ਰੋਟੀ ਮੋ 2 ਵਜੇ ਅੱਬੇ ਨੂੰ ਹੁੱਕਾ ਬਖਾ ਕੇ ਦੇਵਾਂ ਨਹੀਂ 3 ਵਜੇ ਮੈਂ ਵੇਹੀ ਹਾਂ ਅੱਛਾ ਮੈਂ 3 ਵਜੇ ਹਮਸਾ ਬਸ ਹਾਂ ਠੀਕ ਹੈ ਚਲ ਸਲਾਮ ਦੇ ਮੈਂ ਜਾਵਾਂ ਠੀਕ ਹੈ ਬਹੁ ਮੈਂ ਇਤਨਾ ਸਲਾਮ ਐ ਅੰਗੂਠੀ ਕਿਹੜੀ ਸੋਣੀ ਹੈ ਇਹ ਮੇਰੀ ਸਹੇਲੀ ਮੈਂ ਦਿੱਤੀ ਆਈ ਅੱਛਾ ਜੁੰਮੇ ਬਾਜ਼ਾਰੋਂ ਲਿਆ ਕੇ ਜੁੰਮੇ ਬਾਜ਼ਾਰ ਹਾਂ ਉੱਥੇ 40-40 ਰੁਪਈਏ ਦੀਆਂ ਲੱਗੀਆਂ ਹੋਈਆਂ ਹੁੰਦੀਆਂ ਐ ਦੋ ਵੇਖ ਮੈਂ ਤੇ ਨਾ ਆਈ ਜੇ ਸੋਨੇ ਦੀ ਲੱਕ ਦੇਣੀ ਹੈ ਸੱਚੀ ਹਾਂ ਹਾਂ ਸੋਨਾ ਮੈਂ ਵੇਖਿਆ ਹੋਇਆ ਤਾਂ ਪਾਇਆ ਕਦੀ ਨਹੀਂ ਚਲੋ ਤੂੰ ਲੈ ਦਿੱਤੀ ਤਾਂ ਮੈਂ ਪਾ ਲਈ ਅੱਛਾ ਮੈਂ ਲੈ ਕੇ ਹਮਸਾ ਤੇਰੇ ਵਾਸਤੇ ਠੀਕ ਹੈ ਹਲਾ ਹੁਣ ਮੈਂ ਨਾ ਥੱਕ ਗਈ ਹਾਂ ਕੱਪਾ ਲਾ ਲਾ ਕੇ ਚਾਚਾ ਆਵੇ ਨਾ ਤੇ ਉਹਨਾਂ ਕਿਉਂ ਵਗ ਗਿਆ ਜਲਦੀ ਆਈ ਠੀਕ ਹੈ ਚਾਹ ਕਾਹ ਪੀਵੀਂ ਨਹੀਂ ਨਹੀਂ ਚਾਹ ਚਲੋ ਤੇਰੇ ਹਿੱਸੇ ਦੀ ਮੈਂ ਪੀ ਲਈ ਸਾ ਤੇ ਬਿਸਕਟ ਮੈਂ ਖਾ ਲਈ ਸਾ ਠੀਕ ਹੈ ਠੀਕ ਹੈ ਅੱਛਾ ਮੈਂ ਜਾਣਾ ਮੈਂ ਕੱਲ ਹਮਸਾ ਠੀਕ ਹੈ ਚਲੋ ਠੀਕ ਹੁਣ ਮੈਂ ਮਿਲਣਾ ਵੀ ਓਏ ਕੀ ਬਣਿਆ ਪਤਾ ਨਹੀਂ ਢੇਰ ਬੋਲੀਆਂ ਤੇ ਸੇਵ ਚ ਖਾ ਗਿਆ ਢੇਰ ਦੇ ਆਵਾਜ਼ ਬੋਲੀਆਂ ਨਾ ਚਲ ਇੰਜ ਢੇਰ ਬੋਲਦੀ ਰਹੀ ਤੇ ਐਵੇਂ ਸੇਵ ਚਕਰਾਂਦਾ ਰਹੀ ਤੇ ਮੈਂ ਤੇ ਹਰ ਵਾਰ ਇੰਜ ਨੱਪਾ ਇਹ ਕੋਈ ਜ਼ਰੂਰਤ ਤਾਂ ਜ਼ਿਆਦਾ ਹੀ ਨਹੀਂ ਲੰਬਾ ਯਾ ਮੈਂ ਖੰਬੇ ਲੰਮੇ ਵੇਖਿਆ ਤੇ ਯਾ ਮੈਂ ਇਹਨੂੰ ਲੰਮਾ ਵੇਖਿਆ ਯਾ ਲਾ ਮੇਰਾ ਹੀ ਐਡਾ ਕਾਦ ਕਾਲ ਛੱਡਿਆ ਹੋਰ ਮੈਂ ਢੇਰ ਬੋਲਾਂ ਹਾਂ ਹੈਲੋ ਹਾਂਜੀ ਯਾਰ ਡੀਜ਼ ਵਾਲੀ ਗੱਲ ਛੱਡਿਆ ਕੀ ਰੋਲ ਆਇਆ ਤੈਨੂੰ ਕਣਾ ਕੀ ਯਾਰ ਵੇਚ ਅਸੀਂ ਵੀ ਕੀ ਹਾਲ ਹੈ ਛੋਰਾ ਤੇਰਾ ਠੀਕ ਠਾਕ ਠੀਕ ਹੈ ਵੀ ਵੇਚ ਸੱਟਿਆ ਪਿਆ ਯਾਰ ਅਸਾਂ ਬੋਹਾਂ ਗੱਡਣੀ ਹੈ ਠੀਕ ਹੈ ਓਏ ਨਵਾਂ ਤਮਾਸ਼ਾ ਬਣਿਆ ਖਲੋਤਾ ਕਦੀ DAP ਖਾਦ ਕਦੀ ਯੂਰੀਆ ਖਾਦ ਸ਼ਾਰਟ ਹੋਈ ਖਲੋਤੀ ਹੈ ਹੁਣ ਪੰਪ ਵਾਲਾ ਪਿਆਂਦਾ ਮੁਨਸ਼ੀ ਜੀ ਡੀਜ਼ਲ ਸ਼ਾਰਟ ਹੋਇਆ ਖਲੋਤਾ ਇਹ ਹਰ ਸ਼ੈ ਇਥਾਂ ਹੀ ਛਾਟ ਹੁੰਦੀ ਹੈ ਅਤੇ ਨਾਲੋਂ ਤੇਰੀ ਮਾਂ ਖਪਦੀ ਪਈ ਹੈ ਵੀ ਪਿੱਛੇ ਛੋਰ ਕਿਤੇ ਗਿਆ ਛੋਰ ਕਿਤੇ ਗਿਆ ਤੂੰ ਆ ਕੇ ਇਥਾਂ ਹੀ ਡੇਰਾ ਗੱਤ ਲਿਆ ਨਾ ਤੈਨੂੰ ਕੋਈ ਨਹੀਂ ਸਮਝ ਸੋਰ ਵੀ ਪਿੱਛੇ ਘਰ ਹੀ ਜਾਣਾ ਨਹੀਂ ਅੱਜ ਮੈਂ ਜਾਣਾ ਹਾਂ ਹੁਣ ਉਸੇ ਰੋਲੇ ਪਿਆ ਖਲੋਤਾ ਵੀ ਡੀਜ਼ਲ ਦਾ ਕੀ ਕਰੀਏ ਰਾਤੀ ਮੋੜੇ ਹੀ ਕਰਦੇ ਹਾਂ ਬਈ ਡਰੰਮ ਲੈ ਕੇ ਨਾ ਰਕਸ਼ੇ 'ਤੇ ਲਦਾ ਕੇ ਦੋ ਤਰੇ ਪੰਪਾਂ ਤੋਂ ਮੁੜ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਨਾ ਕਰਾ ਲੈਂਦੇ ਹਾਂ ਜੋ ਹੈ ਦੰਮੀ ਮੁਕੰਮਲ ਹੋ ਜਾ ਸੀ ਗਈ ਆਪਣੀ ਕਣਕ ਸਾਰੀ ਅੱਜ ਤੈਨੂੰ ਕਿਤਮਾ ਦੇ ਆਏ ਨੂੰ ਕੋਈ ਨਹੀਂ ਚੌਥਾ ਇੱਕ ਦਿਨ ਚੌਥਾ ਪੰਜਵਾਂ ਦਿਨ ਹੈ ਹਾਂਜੀ ਹਲੇ ਤੂੰ ਕੀਤਾ ਕੀ ਹੈ ਇੱਥੇ ਵਿਖਾ ਮੈਨੂੰ ਕੀ ਕੀਤਾ ਉਹ ਉਦਲੀ ਸਾਰੀ ਕਣਕ ਗੜੀ ਗਈ ਹੈ ਹਲਾ ਉਦਲੀ ਗੜੀ ਗਈ ਤੇ ਬਾਕੀ ਜਿਹੜਾ ਸਾਰਾ ਰਕਬਾ ਇੰਜੇ ਪਿਆ ਡੀਜ਼ਲ ਆਵਣ ਦੀ ਦੇਰ ਹੋ ਜਾਸੀ ਅੱਜ ਪੰਜਵਾਂ ਦਿਨ ਹੈ ਤੇ ਹਲੇ ਤਾਂ ਡੀਜ਼ਲ ਤੇਰੇ ਕੋਲ ਨਹੀਂ ਆਇਆ ਤੇ ਮੈਨੂੰ ਤੇਰਿਆਂ ਪੁੱਠਿਆਂ ਸਿੱਧਿਆਂ ਕੰਮਾਂ ਦਾ ਸਾਰਿਆਂ ਦਾ ਇਲਮ ਹੈ ਗੱਲ ਸੁਣਦਾ ਪਿਆ ਕਿਹੜੇ ਪੁੱਠੇ ਸਿੱਧੇ ਮੇਰੀ ਉਰਾ ਮੇਰੇ ਵੱਲ ਧਿਆਨ ਕਰੋ ਅਗਰ ਮੈਨੂੰ ਕਈ ਸ਼ਿਕਾਇਤ ਮਿਲ ਗਈ ਕਿਸੇ ਕਿਸਮ ਦਾ ਕੋਈ ਅਲਾਂਬਾ ਆ ਗਿਆ ਤੇ ਮੁੜ ਤੇਰੀ ਖੈਰ ਕੋਈ ਨਹੀਂ ਹੋਣੀ ਮੈਂ ਤੈਨੂੰ ਦੱਸਾਂ ਤੇ ਗਾਰੀ ਚੱਕਰ ਲਾ ਲਿਆ ਕਰ ਐਵੇਂ ਤੁਹਾਨੂੰ ਮਿਲੋਖ ਨਾ ਜਾਣ ਕੇ ਪਟੇਂਦਾ ਇਹ ਪਿਓ ਪੁੱਤਰ ਆਪਸ ਵਿੱਚ ਸਹੀ ਨਾ ਰਹਿਣ ਪਿਓ ਪੁੱਤਰ ਆਪਸ ਵਿੱਚ ਸਹੀ ਨਾ ਰਹਿਣ ਅਸੀਂ ਸਹੀ ਰਹਿਣਾ ਹੈ ਪਿਓ ਪੁੱਤਰਾਂ ਠੀਕ ਹੈ ਨਾ ਗੁਆਡ ਗੁਆਡ ਸਾਡੇ ਰਕਬੇ 'ਤੇ ਬਹਿਣੀਆਂ ਹਨ ਹਰ ਕਿਸੇ ਦੀਆਂ ਧੀਆਂ ਬਹਿਣਾਂ ਹਨ ਠੀਕ ਹੈ ਅਗਰ ਕੋਈ ਗਲਤ ਸ਼ਿਕਾਇਤ ਮੈਨੂੰ ਮਿਲ ਗਈ ਤਾਂ ਮੈਥੋਂ ਬੈੜਾ ਬੰਦਾ ਕੋਈ ਨਹੀਂ ਇਹ ਤੈਨੂੰ ਖੁਦ ਪਤਾ ਹੋਣਾ ਚਾਹੀਦਾ ਠੀਕ ਹੈ ਕੋਈ ਨਹੀਂ ਐਸਾ ਕੋਈ ਮਸਲਾ ਨਹੀਂ ਬਣਦਾ ਅਤੇ ਹੁਣ ਰੌਕ ਸਾਰੇ ਉਹਦੇ ਡੀਜ਼ਲ ਮਗਰ ਨਿਕਲੇ ਹੋਏ ਨੇ ਜੀ ਡੀਜ਼ਲ ਦੇ ਡੀਜ਼ਲ ਲੱਭਦਾ ਹੀ ਨਹੀਂ ਪਿਆ ਮੁਨਸ਼ੀ ਨਾਲ ਗੱਲ ਕਰਾਈ ਸੂੰ ਉਹ ਪਿਆ ਦਾ ਸਾਰੇ ਪੰਜਾਬ ਹੀ ਸ਼ਾਰਟ ਹੋਇਆ ਖਲੋਤਾ ਹੈ ਅਗਲੇ ਪੰਪ ਤੇ ਪਤਾ ਕੀਤਾ ਹਾਂ ਅੱਜ ਯਕੂਬ ਕਾ ਜਿਹੜਾ ਹਾਂ ਉਹਦੇ ਕੋਈ ਨਹੀਂ ਕੀਤਾ ਮੈਂ ਮੁੜ ਆਪ ਜਾਂਦਾ ਉਹ ਤੁਲਾ ਬਜਾਣਾ ਮੈਂ ਜਾਂਦਾ ਆਪ ਸਕੂਟਰ ਤੇ ਜਾਂਦਾ ਉਹਦੇ ਨਾਲ ਹੋ ਕੇ ਨਾ ਤੇ ਇਹ ਦੰਮੀ ਸਾਹਿਰੇ ਸਾਰੀ ਓਕੇ ਹੋ ਜਾ ਸੀ ਮੁੜ ਅਗਲਾ ਅੱਲਾ ਕਰ ਸੀ ਜਾਨ ਛੋਟ ਜਾ ਸੀ ਚਲੋ ਠੀਕ ਹੈ ਉੱਥੋਂ ਤੂੰ ਹੋਆ ਤੇ ਮੁੜ ਮੈਂ ਵੀ ਘਰ ਨੂੰ ਨਿਕਲਦਾ ਉੱਥੋਂ ਸ਼ਾਮ ਵੀ ਹੋਈ ਖੜੀ ਹੈ ਪਿੱਛੇ ਤੇਰੀ ਅੰਮੀ ਵਹਿੰਦੀ ਉਹ ਸੀ ਤੇ ਇੱਕ ਦੋ ਦਿਨ ਬਾਅਦ ਨਾ ਹਾਂ ਘਰ ਚੱਕਰ ਲਾ ਲਵੇਂ ਚਲੋ ਠੀਕ ਹੈ ਠੀਕ ਹੈ ਜੀ ਜਲਦੀ ਅੱਟੀ ਉਰਾਂ ਇਹਨਾਂ ਨੌਕਰਾਂ ਦੇ ਕੋਲ ਥੋੜ੍ਹੀ ਜਿਹੀ ਸਖਤੀ ਕਰ ਸੈਂ ਤਾਂ ਕੰਮ ਹੋ ਸੀਗਾ ਉੱਤੋਂ ਕਣਕ ਲੇਟ ਪਈ ਹੁੰਦੀ ਹੈ ਸੁਣ ਲਿਆ ਜੀ ਪਤਾ ਨਹੀਂ ਇਹ ਛੋਰ ਕੀ ਕਰਦਾ ਪਿਆ ਮੈਨੂੰ ਤਾਂ ਇਹਦੀਆਂ ਕੰਮਾਂ ਦੀ ਸਮਝ ਕੋਈ ਨਹੀਂ ਲੱਗਦੀ ਪਈ ਅੱਜ ਪੰਜਵਾਂ ਦਿਨ ਹੈ ਇਥਾਂ ਹੀ ਡੇਰਾ ਗੱਤ ਕੇ ਬਹਿ ਗਿਆ ਵੇਖੋ ਹੁਣ ਰੌਕਾ ਮਗਰ ਗਿਆ ਡੀਜ਼ਲ ਨਹੀਂ ਲੱਭਦਾ ਹਾਏ ਲਾ ਕਦੀ ਆ ਸਾਡੇ ਗਾਲ ਦੇ ਕੰਮ ਮੁੱਕ ਜਾਂਦੇ ਨਾ ਬੰਦਾ ਹੁੰਦਾ ਵੀ ਸਫਾਈ ਨਾਲ ਗਾਲ ਹੁੰਦਾ ਹੈ ਤੇ ਹੁਣ ਮੈਂ ਇਤਨੀ ਛੋਈ ਜਾਈ ਕਿ ਮੈਂ ਕੁੰਜਾ ਚੰਗੀ ਮੇਰੇ ਪਿਓ ਛੱਪੇ ਬਰਾਵਾਂ ਜਾਂ ਸਾਰੇ ਜਾਣਦਾ ਸੋ ਹਾਂ ਉਹ ਜਿਹੜਾ ਨਹੀਂ ਲੰਮਾ ਜਿਹਾ ਛੋਰ ਬਸ ਨੈਣ
ਉਸ ਦਿਨ ਦਾ ਆਪਣੇ ਮੋਟਰ ਤੇ ਅੱਛਾ ਤੇਰਾ ਹੀ ਵਾਕਿਫ ਬਣ ਗਿਆ ਹੈ ਦੋ ਤਰ੍ਹਾਂ ਵਾਰੀ ਆਇਆ ਤੇ ਬੜਾ ਬੰਦ ਹੋਇਆ ਤੇਰਾ ਹੀ ਵਾਕਿਫ ਬਣ ਗਿਆ ਕਿੱਥੇ ਬੈਠਾ ਹੀ ਮੋਟਰ ਤੇ ਮੋਟਰ ਤੇ ਜੀ ਹਲਾ ਉਹਨ ਜਾ ਕੇ ਆਖੀ ਅੱਬਾ ਤਾਂ ਨਹੀਂ ਸੁਣਦਾ ਪਿਆ ਅੱਬੇ ਨਾ ਦੱਸੀ ਅੱਛਾ ਮੈਂ ਤੈਨੂੰ ਕੱਲ੍ਹ 50 ਰੁਪਈਆ ਦੇ ਸਕਦਾ ਤੂੰ ਅੱਬੇ ਨੂੰ ਦੱਸਿਆ ਨਾ ਮੈਂ ਕੋਈ ਨੂੰ ਦੇਵਾਂ ਹੁਣ ਜਾ ਕੇ ਆਖੀ ਉਹ ਪਿਆਂਦੀ ਦੋ ਤਿੰਨ ਮਿੰਟ ਵੇਟ ਕਰ ਮੈਂ ਕੋਈ ਬਾਨਾ ਲਾ ਕੇ ਆਉਂਦੀ ਪਈ ਹਾਂ ਚੱਲ ਅਗਰ ਅੱਬੇ ਨੂੰ ਦੱਸਿਆ ਨਾ ਤੇ ਉਸ ਮੈਨੂੰ ਆਖਿਆ ਛੋਰੇ ਨਾਲ ਗੱਪਾਂ ਨਹੀਂ ਲਵੀਂਦੀਆਂ ਮਸੇ ਮਸੇ ਦੇ ਮੈਨੂੰ ਕੋਈ ਗੱਪਾਂ ਵਾਲਾ ਬੰਦਾ ਚੱਲਿਆ ਹੁਣ ਤਾਂ ਮੈਂ ਜਾਵਾਂ ਹੀ ਜਾਵਾਂ ਅੱਜ ਇਹ ਕੰਮ ਪਿਆ ਹੋਵੇ ਨਾ ਸਾਰਾ ਅੱਬਾ ਕਰ ਸੀ ਕੰਮ ਆ ਵੀ ਜਾ ਮੁਕੱਦਸ ਅੱਜ ਮੈਂ ਸਾਰੀਆਂ ਦਿਲ ਦੀਆਂ ਗੱਲਾਂ ਤੈਨੂੰ ਖੋਲ੍ਹ ਕੇ ਕਰ ਛੱਡੀਆਂ ਬਸ ਹੁਣ ਮੈਂ ਨਹੀਂ ਰਹਿ ਸਕਦਾ ਤੇਰੇ ਬਿਨਾਂ ਅਸਲਾਮ ਅਲੈਕੁਮ ਵਾਲੇਕੁਮ ਅਸਲਾਮ ਠੀਕ ਹੈ ਇਹ ਤੇ ਹੱਥ ਤਿਲ ਕਿਉਂ ਹੈ ਇੱਥੇ ਮੇਰੇ ਹੱਥ ਤਾਂ ਕੋਈ ਨਹੀਂ ਇਹ ਮੈਂ ਸੁਣਿਆ ਹੈ ਕਿ ਜਿਹਦੇ ਹੱਥ ਤਿਲ ਹੋਵੇ ਨਾ ਉਹ ਬੜਾ ਬਖਤਾਂ ਲਾਉਂਦਾ ਹਲੋ ਮੈਂ ਬਖਤਾਂ ਵਾਲਾ ਮੈਂ ਵੀ ਇੱਥੇ ਤਿਲ ਬਣਾ ਲਈਸਾਂ ਉਂਝ ਤੂੰ ਬਖਤਾਂ ਵਾਲੀ ਹੈ ਹਲੋ ਜਿਹਦੀ ਜ਼ਬਾਨ ਤੋਤਲੀ ਹੋਵੇ ਨਾ ਉਹ ਵੀ ਬਖਤਾਂ ਵਾਲੀ ਹੁੰਦੀ ਹੈ ਅੱਛਾ ਹਾਂ ਐਵੇਂ ਮੋਏ ਮੈਂ ਆਉਂਦੀਆਂ ਲੋਕ ਮੇਰੀ ਨਕਲਾਂ ਕਿਉਂ ਕਰਦੇ ਨੇ ਉਹ ਸੜਦੇ ਨੇ ਤੈਥੋਂ ਅੱਛਾ ਮੈਨੂੰ ਦੱਸ ਸੌ ਵੀ ਤੂੰ ਗਾਲ ਆ ਜਾ ਮੈਂ ਇੱਥੇ ਮੈਨੂੰ ਕਿਉਂ ਸਦੇ ਆਈ ਆ ਇਤਨੇ ਦੇਰ ਦਾ ਜੋ ਤੂੰ ਮੈਨੂੰ ਮਿਲਦਾ ਗਾਲ ਆ ਕੇ ਮੈਨੂੰ ਮਿਲਦਾ ਉੱਥੇ ਗੱਪਾਂ ਲੈਂਦੇ ਹਾਂ ਆ ਇੱਕ ਮੋਟਾ ਇੱਥੇ ਸਾਥ ਲਿਆ ਇੱਥੇ ਤੁਹਾਡੀ ਠੱਡੀ ਇੱਥੇ ਮੈਂ ਤੈਨੂੰ ਇਸ ਵਾਸਤੇ ਸਦਿਆ ਹੈ ਕਿ ਇੱਥੇ ਇਹ ਤਾਂ ਡਰ ਕੁਝ ਨਹੀਂ ਨਾ ਹੁੰਦਾ ਕਿ ਤੂੰ ਚਾਚਾ ਆ ਜਾ ਤੂੰ ਅੱਛਾ ਕੀ ਉਹ ਤੈਨੂੰ ਰੁਕਦਾ ਵੀ ਮੇਰੀ ਧੀ ਨਾਲ ਗੱਪਾਂ ਨਾ ਲਾਈਆਂ ਕਰ ਉਹ ਨਹੀਂ ਰੁਕਦਾ ਲੇਕਿਨ ਜਦੋਂ ਉਸ ਵੇਖ ਲੈਣਾ ਨਾ ਅੱਛਾ ਉਸ ਤੈਨੂੰ ਲੜਨਾ ਹੈ ਤੈਨੂੰ ਮਰੇ ਸੀ ਕਿ ਤੂੰ ਕਿਉਂ ਇਸ ਨਾਲ ਗੱਲਾਂ ਕਰਨੀ ਜਾਂ ਤੂੰ ਕਿਉਂ ਉਹਨੂੰ ਮਿਲਦੀ ਹੈ ਅੱਛਾ ਹਾਂ ਮੁਕੱਦਸ ਅੱਜ ਮੈਂ ਨਾ ਤੈਨੂੰ ਇੱਕ ਗੱਲ ਕਰਨੀ ਹੈ ਇੱਕ ਗੱਲ ਕਰਨੀ ਹੈ ਹਾਂ ਅਤੇ ਉਹ ਜਿਹੜੀ ਇੱਕ ਗੱਲ ਕਰਨ ਆਇਆ ਤੂੰ ਇੱਥੇ ਮੇਰੇ ਨਾਲ ਇਹ ਜਿਹੜੀ ਇੱਕ ਗੱਲ ਹੈ ਨਾ ਅਗਰ ਇਸ ਗੱਲ ਦੀ ਤੈਨੂੰ ਸਮਝ ਆ ਜਾਵੇ ਨਾ ਸਾਰੀ ਜ਼ਿੰਦਗੀ ਇਹ ਗੱਲ ਤੈਨੂੰ ਨਹੀਂ ਭੁੱਲਦੀ ਇਹ ਸਾਰੀ ਜ਼ਿੰਦਗੀ ਗੱਲ ਨਹੀਂ ਭੁੱਲਣੀ ਇੱਕ ਮੈਨੂੰ ਗੱਲ ਇੱਕ ਸਾਰੀ ਜ਼ਿੰਦਗੀ ਨਹੀਂ ਭੁੱਲਣੀ ਜਦੋਂ ਮੇਰੀ ਅੰਮੀ ਮਰੀ ਆ ਅਤੇ ਇੱਕ ਗੱਲ ਹੁਣ ਮੈਂ ਮਰੂ ਕੋਈ ਨਹੀਂ ਅੱਛਾ ਮੈਂ ਤੈਨੂੰ ਇਹ ਗੱਲ ਕਰਨੀ ਮੁਕੱਦਸ ਹੱਥ ਨਾ ਪੱਤਿਆ ਕਰ ਪਤਾ ਨਹੀਂ ਦੇਵ ਜ਼ੋਰ ਜ਼ੋਰ ਦਾ ਦਰ ਕਿਉਂ ਲੱਗ ਜਾਂਦਾ ਬਸ ਮੈਂ ਇਹ ਵੇਖਣਾ ਚਾਹੁੰਦਾ ਹਾਂ ਕਿ ਜਿਹੜੇ ਮੇਰੇ ਦਿਲ ਦੇ ਵਿੱਚ ਫੀਲਿੰਗਸ ਹਨ ਕਿਆ ਉਹ ਤੇਰੇ ਦਿਲ ਵਿੱਚ ਵੀ ਹਨ ਮੁਕੱਦਸ ਫੀਲਿੰਗ ਕੀ ਹੁੰਦਾ ਹੈ ਮੈਂ ਅੱਛਾ ਮੇਰੀ ਗੱਲ ਸੁਣ ਹੇਕਰੇ ਹੁਣ ਤੂੰ ਚੁੱਪ ਕਰ ਤੇ ਮੈਨੂੰ ਬੋਲਾਂਗੇ ਤੂੰ ਮੈਂ ਤਾਂ ਤੰਗ ਹੋ ਗਿਆ ਨਾ ਮੈਂ ਤੰਗ ਨਹੀਂ ਹੋ ਗਿਆ ਮੁਕੱਦਸ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਪਿਆਰ ਉਹ ਪਿਆਰ ਕੀ ਹੁੰਦਾ ਹੈ ਮੁਕੱਦਸ ਤੂੰ ਫਿਲਮਾਂ ਕੌਣ ਵੇਂਦੀ ਇੰਡੀਆ ਦੀਆਂ ਫਿਲਮਾਂ ਕੌਣ ਵੇਂਦੀ ਜਾਂ ਪਾਕਿਸਤਾਨ ਦੀਆਂ ਮੈਂ ਬਹੁਤ ਫਿਲਮਾਂ ਵੇਖਣੀਆਂ ਜਿਹੜਾ ਉਹਦੇ ਵਿੱਚ ਨਹੀਂ ਪਿਆਰ ਕਰਦੇ ਚਿਹਰੇ ਤੇ ਛੋਰ ਆਪਸ ਵਿੱਚ ਹਾਂ ਹਾਂ ਇੱਕ ਮੈਂ ਵੇਖੀ ਆਈ ਉਹ ਪੰਜਾਬੀ ਫਿਲਮ ਪੁਰਾਣੀ ਫਿਲਮ ਮੇਰਾ ਅੱਬੂ ਵੀ ਵੇਖਦਾ ਆ ਇਸ਼ਕ ਨਚਾਵੇ ਗਲੀ ਗਲੀ ਉਹਦੇ ਵੇਖ ਬੜਾ ਪਿਓ ਐਂਡ ਤੇ ਮਾਰ ਵੀ ਜਾਂਦੇ ਹੇ ਮੈਂ ਪਿਆਰ ਕੋਈ ਨਹੀਂ ਕਰਨਾ ਐਂਡ ਤੇ ਮਰਨਾ ਪੈਂਦਾ ਹੈ ਇਹ ਉਹ ਪਿਆਰ ਨਹੀਂ ਜਿਹਦੇ ਵਿੱਚ ਐਂਡ ਤੇ ਮਰਨਾ ਪੈਂਦਾ ਹੈ ਅੱਛਾ ਹਾਂ ਇਹ ਨਕਲੀ ਪਿਆਰ ਹੈ ਨਕਲੀ ਨਹੀਂ ਉਹ ਨਕਲੀ ਪਿਆਰ ਹੁੰਦਾ ਉਹ ਕਿਉਂਕਿ ਉਹ ਫਿਲਮਾਂ ਬਣੀ ਹੋਈਆਂ ਨਾ ਅੱਛਾ ਮੈਨੂੰ ਤੇਰੇ ਨਾਲ ਸੱਚਾ ਪਿਆਰ ਹੋ ਗਿਆ ਹਕੀਕਤ ਵਿੱਚ ਉਹ ਜੇ ਆਸ਼ਕੀ 2 ਵਿੱਚ ਹੋਇਆ ਆਈ ਅੱਛਾ ਹੁਣ ਫਿਲਮਾਂ ਨੂੰ ਛੱਡ ਗੱਲ ਸੁਣ ਮੇਰਾ ਲੁਬੇਕ ਤੂੰ ਮੈਨੂੰ ਦੱਸੋ ਜਿਸ ਟਾਈਮ ਮੇਰਾ ਨਾਂ ਕੋਈ ਵੀ ਲੈਂਦਾ ਤੇਰਾ ਦਿਲ ਜ਼ੋਰ ਜ਼ੋਰ ਨਾਲ ਧੜਕਦਾ ਮੇਰਾ ਜ਼ੋਰ ਜ਼ੋਰ ਦਾ ਦਿਲ ਧੜਕਦਾ ਹੈ ਤੇ ਮੈਂ ਤੇਰੇ ਖਿਆਲਾਂ 'ਚ ਬੈਠੀ ਹੋਵਾਂ ਨਾ ਮੇਰੀ ਰੋਟੀ ਵੀ ਸਾਗ ਜਾਂਦੀ ਹੈ ਕੁੰਨੇ ਲੱਗ ਜਾਂਦੀ ਬਸ ਹੁਣ ਤੈਨੂੰ ਪਿਆਰ ਹੋ ਗਿਆ ਇਹ ਪਿਆਰ ਹੁੰਦਾ ਇਹ ਪਿਆਰ ਹੁੰਦਾ ਮੈਂ ਅੱਬੂ ਦੱਸਿਆ ਵਾ ਮੈਨੂੰ ਪਿਆਰ ਹੋ ਗਿਆ ਅੱਬੂ ਨੂੰ ਦੱਸਿਆ ਵਾ ਅਗਰ ਅੱਬੂ ਨੂੰ ਦੱਸੀ ਹੋਈ ਨਾ ਇਹ ਗੱਲ ਕਿ ਮੈਨੂੰ ਤੇਰੇ ਨਾਲ ਪਿਆਰ ਹੋ ਗਈ ਜਾਂ ਤੈਨੂੰ ਮੇਰੇ ਨਾਲ ਪਿਆਰ ਹੋ ਗਿਆ ਉਸ ਤੈਨੂੰ ਵੀ ਮਾਰ ਛੱਡਣਾ ਤੇ ਮੈਨੂੰ ਵੀ ਮਾਰ ਛੱਡਣਾ ਹਾਏ ਅੱਲਾ ਸੱਚੀ ਹਾਂ ਮੋੜੇ ਫਿਲਮਾਂ ਵਾਲੀ ਗੱਲ ਹੋ ਜਾਣੀ ਅੱਬੇ ਮੇਰੀ ਸ਼ਾਦੀ ਕੋਈ ਨਹੀਂ ਤੇਰੇ ਨਾਲ ਕਰਨੀ ਮੈਨੂੰ ਪਤਾ ਨਾ ਉਹ ਸ਼ਾਦੀ ਨਹੀਂ ਕਰਨੀ ਮੁਕੱਦਾ ਸਾਜ ਨਾ ਮੈਂ ਤੈਨੂੰ ਆਪਣੇ ਦਿਲ ਦੀ ਗੱਲ ਕਰਦਾ ਪਿਆ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ ਹਾਂ ਮੈਂ ਜਿਹੜੀ ਦੇਰ ਮੈਂ ਘਰ ਆਉਂਦਾ ਨਾ ਮੈਂ ਮਸੇ ਰਹਿੰਦਾ ਹਰ ਟਾਈਮ ਮੇਰਾ ਖਿਆਲ ਤੇਰਾ ਲਾਉਂਦਾ ਤੂੰ ਕੀ ਕਰਦੀ ਵਜੇ ਉਸ ਤੂੰ ਕਛ ਖਾਧੀ ਤੂੰ ਕਛ ਪੀਤੀ ਹੈ ਤੈਨੂੰ ਜਾ ਕੇ ਕਿਸ ਟਾਈਮ ਵੇਖਸਾਂ ਅਤੇ ਮੈਂ ਇਹੋ ਚਾਹੁੰਦਾ ਕਿ ਅਸੀਂ ਦੋਵੇਂ ਹੁਣ ਨਾ ਹਮੇਸ਼ਾ ਇਕੱਠੇ ਰਹੀਏ ਇਕੱਠੇ ਰਹੀਏ ਹਾਂ ਇਕੱਠੇ ਰਹੀਏ ਅਤੇ ਮੈਂ ਗੱਲ ਸੁਣ ਸ਼ਾਦੀ ਤੋਂ ਬਗੈਰ ਇਕੱਠੇ ਨਹੀਂ ਗੱਲ ਸੁਣ ਅਸੀਂ ਦੋਵੇਂ ਵਗ ਜਾਂਦੇ ਹਾਂ ਕਿਤੇ
इत्थे अपने अबू का घर छोड़ दे, तू मेरे नाल चल। अस तो पति कितना खुश रहना है हर टाइम, एक तू मेरे नाल डेर डेर गल्लां कीती रखी कीती रखी, मैं थकना ही कोई तेरी गल्लां सुन सुन के। ते मुड़ मैं तेरे नाल शादी भी कर ले सा, सारी जिंदगी असीं कट्ठे रहना, ठीक है? चल चलिए, मैं अबू नूं दस्सिया वा ते कपड़े ही चाहे लिया वा। अबू नूं दसण दी लोड़ ही कोई नहीं, घर अबू बता उसे ना, उन्हें आपे पता लग गया सी, या मैं उन्हें आपे दस लेसा, ठीक है? चल आ। तेनू एक गल दसा, मैं कभी भी आपे अबे नूं कोई ना मावे झूठ, कभी भी ना बोले, जदा ते तू मेरे नाल गप्पा लैंदा ना, वी झूठ अबे नूं मैं मावे खलोती हां, हुण ए वी झूठ बोलना मैं किदा जाऊं आ। ए जिहड़ी गप्पा तू नूं लैंदी मेरे नाल, तेनू मेरे नाल प्यार हो गया तां बस तू झूठ बोलदी, नहीं तां बंदा झूठ नहीं बोलदा किस नाल भी। चल आ हुण अस चलिए ते शादी कर लेगी, चल आ उठ। मैं तेरे घर जावा? हाँ सच्ची सच्ची, ठीक है? अबे ने समझ लो ही काई नहीं, अबे तो मैं नहीं आ पहले मन नहीं करता, एक दिन नहीं जावा, एक दिन नहीं जावा। इधर किधर आ जा, आ जा इधर चलिएगा, इधर जंगल है, जंगल अभी जावा। आजा आजा। अस्सलाम वालेकुम। वालेकुम अस्सलाम। अस्सलाम वालेकुम। ये कौन है? बहुत दस्ता इतने मड़ाए तो नहीं जा सा? ओ ना मड़ा दे। ये कौन है? तेरी हमारे लिए भरजाई है। मैं चल, मैं तेने क्या आखिया है? मैं ये आखिया है ना कि किसी उच्चे खानदान की लगती पई है। उच्चे खानदान की नहीं, एक गरीब लड़की है। अच्छा हाँ, मैं शेर जो मैं पहले वेख्या ना, तो पहली बार वेख के मैं पहली नजर मेरे इसमें प्यार हो गया है। क्यों नहीं होना चाहिए ते... आखिर खूबसूरत ही इतनी कह। अच्छा मेरी गल सुन, इन मैं घरों तो लेके आ गया लेकिन मैं अपने घर नहीं लेके जा सका, क्योंकि तुझे पता है मेरे प्यो का मेरे बिरावा का ये मासूम जी बिल्कुल। तौबा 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 तौबा, ये घर ना ले जावी, कभी भी ना ले जावी। अगर इन सारी जिंदगी अपने नाल रखना ही ना, तो घर इनू भी खावी ही ना पिया। तां बस तेरे को लेके आ गया, इत्थे लेके इस वास्ते आया कि फिलहाल मैं घर नहीं ले गया, कि यह मासूम जी बिल्कुल इन्ना तू इंज समझ के बदली निकल गई। किसी चीज दा कोई ना किना गल्ला चली खानी थोड़ी जे दे छड्डो थोड़ी नहीं सारी ला ला ओ छलियां सारी तोड़ियां लगी हुई हां सारियां मैं रोज एक बान के खा ले करा। ओ हां तू खांदे रहे एक मिनट चुप कर। मजे दिए मैं ना इस नाल निकाह करना है जी, मैं कितना कोई नहीं, मैं जी मैं लेके आया सीधा चला के आ गया, देख रे मैं घर जावणा है, मैं शहर जाके अदालत च किसी वकील नाल गल कर के कोई ते मैं सारा ना मामला निपटा के ना दो तीन दिन विच आ जासा। मकान भी शहर ले ला, मकान शहर ले ला, मकान भी शहर ले ला, इत्थे पता लग जावणे। मैं लाल वेखण बहु शौक है, जिथे मीनारा पाकिस्तान है। ते गल मुक गए, तू इन कर हाई कोर्ट दा वकील कर ला, उथैया निकाह ते मकान भी सुड्डी आवी, भावें 5 दिन लगने, इत्थे तैनू पता है, फिकर कोई नहीं, तू मेरा बिरा है। ਤਾਂ ਵਾਸਤੇ ਤਾਂ ਇੱਥੇ ਲੈ ਕੇ ਆਇਆ, ਚਲੋ ਤੇਰੀ ਭੈਣ ਹੈ ਇਹਦਾ ਖਿਆਲ ਰੱਖੀ, ਅਤੇ ਚਲੋ ਮੈਂ ਹੁਣ ਨਾ ਭੈਣ ਨਹੀਂ ਮੇਰੀ ਭਰਜਾਈ ਹੈ। ਅਤੇ ਭਰਜਾਈਆਂ ਭੈਣਾਂ ਹੀ ਹੁੰਦੀਆਂ? ਨਹੀਂ ਭਰਜਾਈ ਹੈ। ਅੱਛਾ ਭਰਜਾਈ ਹੈ, ਤੇਰੀ ਗੱਲ ਸੁਣ ਮੇਰੀ, ਮੈਂ ਹੁਣ ਜਾਂਦਾ ਅਤੇ ਇਹਦਾ ਖਿਆਲ ਰੱਖੀ। ਮੈਂ ਘਰ ਕੋਈ ਨੂੰ ਲੈ ਜਾਵਣਾ ਇਹਨੂੰ? ਨਹੀਂ ਘਰ ਨਹੀਂ, ਮੈਂ ਇੱਥੇ ਹੀ ਆ ਮਕਾਨ ਜਿਹੜਾ ਹਾਂ ਇੱਥੇ ਇਹਨੂੰ ਜਿਹੜੀ ਕੋਈ ਚੀਜ਼ ਚਾਹੀਦੀ ਹੈ ਨਾ ਉਹ ਦੇ ਛੱਡਸਾਂ ਗਿਆ ਅਤੇ ਘਰ ਲਾ ਜਾਵਾਂ, ਤੈਨੂੰ ਮੇਰੇ ਪਿਓ ਦਾ ਵੀ ਪਤਾ ਹੈ ਚੰਗੀ ਤਰ੍ਹਾਂ, ਉਸ ਤਾਂ ਮੇਰੇ ਨਾਲ ਪਤਾ ਨਹੀਂ ਕੀ ਕਾਰ ਛੱਡਣਾ ਅਤੇ ਤੇਰੇ ਪਿਓ ਦਾ ਵੀ ਮੈਨੂੰ ਪਤਾ ਹੈ ਵੀ ਉਸ ਇਹਨੂੰ ਕੋਈ ਨਹੀਂ ਘਰ ਆਉਣ ਦੇਣਾ ਤੇਰੇ ਨਾਲ, ਤੂੰ ਬੇਫਿਕਰ ਹੋ ਕੇ ਨਾ, ਭਾਵੇਂ 5 ਦਿਨ ਲੱਗਣੀ ਭਾਵੇਂ 10 ਦਿਨ ਲੱਗਣੀ, ਆਰਾਮ ਨਾਲ ਮਕਾਨ ਸ਼ਕਾਨ ਸੁੱਟ ਕੇ ਦਾ ਦੁਬਾਰਾ ਮੈਂ ਉਸ ਤੋਂ ਬਗੈਰ ਰਹਿ ਨਹੀਂ ਸਕਦਾ, ਅਤੇ ਮੈਂ
काम मैं ज्यादा ज्यादा त्रै दिन निपटा के वापस आ जाऊंगा ठीक है कोई नहीं मसला हां तो गल सुन एदा अकल जेड़ा ना बिल्कुल बाला लाई इस तो तंग ना हो पिया इस ने लड़े चढ़े ना मैं इदे आना ही कोई नहीं है मैं तो हवाई हल वदे रहना मैं नहीं गड़े ख्याल आके रखी एदे को लाके जट बैठे तू जा मैं जितू दे तू नहीं आवे ना मैं एदे ना गप्पा लेसा हां वाकई है मैं गल हां गप्पा लामी ठीक है ते ए मानत मेरी भाई मेरी भरजाई है यार की हो गए कमल ली बुला अच्छा ठीक है पैसे पूसे दी लोड पवी तो मैं काल च करी मैं गला देसा नहीं मैं कर लेसा अच्छा ठीक है मैं जांदा पया ना अपना ख्याल रख अच्छा तो मैं बुखार भी अच्छा ठीक है मशे ठीक है उरेड़े होया वाग गया है इत्थे बाबा चलिया तो बहुत शौक है तेनू बहुत शौक है तेरे गप्पा लावन दा शौक है बहुत शौक है मेरी गल सुनो चलिया भी इन्नी पर नाल अमरूदा दा बाग भी है मालिका दा हो मेरी हर शाह है ते तू इंदे नाल की देवाई वदी है जिंद कुल शाही कोई नहीं ना को रहण दी ना बहण दी ना लाणी ना देवणी ओ जना प्यार हो गया ओ जिवें फिल्मां दे नहीं हुंदा हीरो ते हीरोइन नाल अजे ते काजल नु जिवें प्यार हुंदा तू केडी पागल है प्यार हो गया ए त बड़ा चलाक छोर है इंदे प्यो दी या गल हुंदी आई इन्हां दे घर ना एक टाइम रोटी लभदी है दूए टाइम कोई नू इन नाल तो दाने ही मैं इत्थू गलेंदा ए भोखते ते मार छड़ से ना छली ना को सेब ना केला हुण आ केडी मजेदार दूए दे आटा मुक जांदा मुक जांदा इन्ने ओ नहीं नहीं ओ बहुत चंगा है मैं ना इन्नी गप्पा लेंदा मेरा बेली नहीं अई काहे के मैनू फद्दा है ते मैं रोज रोज दे धड़कदा है मेरा ओ तेनू कोई लकवा हो गया होना ता तू धड़कदा होना प्यार ही प्यार हुंदा पागल ना होए ता नाले लंबू जा ए भूंबे बकूफ बंदे ए सो हे करी अगे एक चेर नाल ना एवें तरह करके ना तो अगा 500 दी वेच छड़ी आस केटे कोई मैं इन्ना है तू हां मैं तेरे ना कच्ची काल लई है तू उस नैन दिया ना गलत गलत गल्ला करदा पिया तू मेरी गल सुन तू तू चाहनी है एडी सोहनी है ते एडी खूबसूरत है तेनू ए भुख ते मारे तू बिल्कुल घोड़ी हो जावे भुख तू काली हो जावे तू ऐ करना चाहनी है अपने नाल अल्लाह ना करे मैं क्यों काली होवां तू काला होवे तेरा बूथा काला होवे मैं क्यों काली होवां कोरा कालू जिया ना होवे ता ओहो ओ तेनू करना चाहंदा है भई ए घोड़ी हो जासी सोहनी क्यों है मैं कोई नहीं हुंदी मैं करीम ला लैसा करीम तेरे कण में लाया वा मैं कदी नहीं लाई कहीं मो हला ठीक है मैं ते ना कोई नहीं बोलना ओ नहीं मैं ना गल्ला ना कवी पिया मैं दो दे गल्ला कोई नहीं करनी है तो बैटरी मोक गई है तेरी बस मैं नम सी ना मैं उधर ना गल्ला कर सा मैं उन्हें दस आया ये तेरे नू ही यहाँ दापिया हाई हला चाल लो दो दे यहाँ तो ही पता नहीं तेरे नाल की हो जाना है नहीं नम जा पिया तो उन्हें से सा बड़ी सिद्धि हो जाती है तो किदू आया उसने छोर के दे गया मत शेर हो हाँ जी ओए और आवे ना किदे गया है हाँ जी क्या की हाल है ठीक है तुसी शाम दे वेले बो ओ शाम दे वेले ते मोड़ आमना ही पै गया ना की कीता है हो गई मुकम्मल गड़ी गई है कणाक अच्छा हाँ और बाकी सब खैर है बिल्कुल ठीक ठाक रोला शोला तो नहीं बनया रोला तो खैर है चुप जिहा हो गया है एक है रोला तुहानू दस ही छड़दा मोड़ पता तो तुहानू लग ही जाना की है रोला है मुकद्दस हाँ जी हसनैन आ गया नहीं बो अस्सलाम वालेकुम बल्कि जा वालेकुम सलाम ए मेरा अब्बू है अच्छा अच्छा ए तेरा अब्बू है हां जी ओए कौन है छे जा पानी ला अच्छा हैं एक छोटी सी गलती हो गई है मेरे गलती की होगी मोड़ वो बगैरती कीती ना तू मैं तन्नो आगे की समझा के गया नहीं मैं कोई नहीं गलती कीती ए मेरा दोस्त है हसनैन ओ इते मेरे को छड़ गया लेकिन अला छड़ गया है ए मोड़ जेड़ा कोई चोर
ਸੁਆਣੀਆਂ ਨੂੰ ਲੈ ਆਵੇ ਉਹਨਾਂ ਨੂੰ ਇੱਥੇ ਤੂੰ ਬੰਨ ਬੰਨਦਾ ਨਹੀਂ ਮੈਂ ਹਰ ਕਿਸੇ ਦੇ ਥੋੜ੍ਹੀ ਇੱਥੇ ਬਣਨੀ ਹੈ ਸੁਆਣੀ ਅਤੇ ਇਹ ਮੈਨੂੰ ਅੱਛੀ ਲੱਗੀ ਹੈ ਜਿਸ ਤੋਂ ਮੈਂ ਬਾ ਲਈਏ ਅਤੇ ਹਸਨੈਨ ਹਾਲੀ ਆਇਆ ਕੋਈ ਨਹੀਂ ਵਾਪਸ ਲਾਹੌਰ ਗਿਆ ਹੋਇਆ ਅਤੇ ਮੈਂ ਹੁਣ ਇਹ ਵਾਪਸ ਦੇਊ ਵੀ ਕੋਈ ਨਹੀਂ ਇਹ ਅੱਛੀ ਕੀ ਲੱਗੀ ਲੈ ਕੇ ਉਹ ਆਇਆ ਹੈ ਅਤੇ ਅੱਛੀ ਤੈਨੂੰ ਲੱਗੀ ਹੈ ਖੈਰ ਤਾਂ ਇਹ ਹਿੱਲ ਹੋਇਆ ਤਾਂ ਨਹੀਂ ਮੈਨੂੰ ਨਹੀਂ ਪਤਾ ਮੈਨੂੰ ਅੱਛੀ ਲੱਗੀ ਹੈ ਨਾ ਅਤੇ ਮੈਂ ਇਸ ਨਾਲ ਸ਼ਾਦੀ ਕਰਨੀ ਹੈ ਮੈਨੂੰ ਅਗਲੀ ਗੱਲ ਦਾ ਨਹੀਂ ਪਤਾ ਕਮਲੀਆਂ ਗੱਲਾਂ ਨਹੀਂ ਕਰੇਂਦੀਆਂ ਇਹ ਹੈ ਕਿੱਥੋਂ ਦੀ ਇਹ ਜਿੱਥੋਂ ਦੀ ਵੀ ਹੈ ਨਾ ਮੈਨੂੰ ਚੰਗੀ ਲੱਗੀ ਹੈ ਮੈਂ ਤੁਹਾਡੀ ਹਰ ਗੱਲ ਮੰਨੀ ਔਰਾ ਮੇਰੀ ਗੱਲ ਸੁਣ ਸਾਨੂੰ ਇਹਦਾ ਕੋਈ ਨਹੀਂ ਅਤੇ ਪਤੇ ਦਾ ਪਤਾ ਵੀ ਹੈ ਕੌਣ ਹੈ ਅਤੇ ਕਿੱਥੋਂ ਦੀ ਹੈ ਅਤੇ ਕਹਿੰਦੀ ਹੈ ਠੀਕ ਹੈ ਨਾ ਅਤੇ ਇਹੋ ਜਿਹੀਆਂ ਤਾਂ ਅਸੀਂ ਢੇਰ ਸਾਰੀਆਂ ਲੈ ਉਸ ਇਸ ਨਾਲੋਂ ਵੀ ਸੋਹਣੀਆਂ ਨਹੀਂ ਮੈਂ ਅਗਰ ਕਰਨੀ ਹੈ ਤਾਂ ਇਸੇ ਨਾਲ ਕਰਨੀ ਹੈ ਅਤੇ ਤੁਹਾਨੂੰ ਇਹ ਗੱਲ ਮੰਨਣੀ ਪਮ ਸੀਗੇ ਇਹ ਕਿਹੜੀ ਗੱਲ ਹੋਈ ਵੀ ਉਹ ਛੋਰ ਮੁੜ ਜਿਹੜਾ ਇਹਨੂੰ ਲੈ ਕੇ ਆਇਆ ਉਹਦਾ ਕੀ ਬਣ ਸੀ ਉਹ ਜਦੋਂ ਆ ਗਿਆ ਨਾ ਉਹਨੂੰ ਵੀ ਵੇਖ ਲਈ ਸੈਂ ਗਿਆ ਕਿਵੇਂ ਵੇਖ ਲਈ ਸੈਂ ਉਹਨੂੰ ਬਜਾ ਛੱਡ ਸਾਂ ਮਾਰ ਕੁੱਟ ਕੇ ਹੋਰ ਕੀ ਹੈ ਅਤੇ ਬੱਜਿਆਂ ਉਹ ਛੱਡ ਦੇਣੀ ਹੈ ਹੋਰ ਮੁੜ ਕੀ ਕਰੀਏ ਮੁੜ ਹੈਂ ਕੀ ਕਰੀਏ ਮੁੜ ਮੈਂ ਦੇਣੀ ਕੋਈ ਨਹੀਂ ਵਾਪਸ ਮੈਨੂੰ ਹੇਕ ਤਾਂ ਤੇਰੀ ਸਮਝ ਨਹੀਂ ਲੱਗਦੀ ਪਈ ਕਿ ਤੂੰ ਕਰੂ ਕੀ ਹੈ ਬਸ ਓਏ ਕਮਲਾ ਨਾ ਬਾਣੋ ਸਿਆਣੇ ਪਿਓ ਦਾ ਪੁੱਤਰ ਹੈ ਅਤੇ ਸਿਆਣਾ ਕੰਮ ਕੀਤਾ ਮੇਰਾ ਆਖਰੀ ਵੀ ਅਤੇ ਪਹਿਲਾ ਵੀ ਅਤੇ ਐਂਡ ਵੀ ਇਹ ਫੈਸਲਾ ਕਿ ਮੈਂ ਇੱਕ ਆਈ ਨਹੀਂ ਵਾਪਸ ਦੇਣੀ ਮੈਂ ਰੱਖਣੀ ਹੈ ਛੋਰ ਦਾ ਕੀ ਕਰ ਸਕ ਉਹ ਤੁਸੀਂ ਆਹ ਵੇਖ ਲਓ ਕੀ ਕਰਨਾ ਕੀ ਕਰਨਾ ਉਹ ਜੀ ਨੂੰ ਛੱਡ ਕੇ ਜਾਂਦਾ ਇੱਥੇ ਹੁਣ ਮੈਂ ਰੱਖਣੀ ਕੋਈ ਨਹੀਂ ਹੈ ਤੁਹਾਡੇ ਕੋਲ ਪੁੱਛਣਾ ਅਤੇ ਕਿਤੇ ਹੋਰ ਦੇ ਰੱਖਣੀ ਜੋ ਆ ਗਿਆ ਤਾਂ ਇੱਥੇ ਮਸਲਾ ਪੈਦਾ ਹੋ ਸੀ ਮਸਲਾ ਤਾਂ ਪੈਦਾ ਹੋਣਾ ਜਿਹਦੇ ਵੀ ਤੂੰ ਲੈ ਜਾ ਸੈ ਉਹ ਮਗਰ ਆਉਣਾ ਮੁੜ ਦੱਸੋ ਹੁਣ ਮੈਂ ਕੀ ਕਰਾਂ ਹੁਣ ਹੁੰਦਾ ਇਹ ਕੰਮ ਤੂੰ ਕਰ ਲਿਆ ਪੁੱਠਾ ਠੀਕ ਹੈ ਨਾ ਅਤੇ ਮੁੜ ਉਹਦਾ ਕੋਈ ਹੋਰ ਸੂਤਰਾ ਲਾਉਂਦੇ ਹਾਂ ਛੋਰ ਦਾ ਕੀ ਲਾਉਣਾ ਉਹਨੂੰ ਵੈਸੇ ਹੀ ਵਿੱਚੋਂ ਕੱਢ ਦਿੰਦੇ ਹਾਂ ਮਤਲਬ ਮਾਰ ਗਤੀ ਹੈ ਹਾਂ ਇਹ ਕੰਮ ਤਾਂ ਸਹੀ ਹੈ ਹੋਰ ਕਿਸੇ ਨੂੰ ਪਤਾ ਹੀ ਕੋਈ ਨਹੀਂ ਬਈ ਉਹ ਲੈ ਕੇ ਇੱਥੇ ਮੇਰੇ ਕੋਲ ਆਇਆ ਹੈ ਜਾਂ ਉਹਨੂੰ ਪਤਾ ਜਾਂ ਮੈਨੂੰ ਪਤਾ ਜੀ ਹਾਂ ਮੈਂ ਸਾਰੀਆਂ ਸੁਣ ਲਈਆਂ ਤੁਹਾਡੀਆਂ ਗੱਲਾਂ ਤੁਸੀਂ ਹਸਨੈਨ ਨੂੰ ਮਾਰਨ ਦੀਆਂ ਗੱਲਾਂ ਕਰਦੇ ਪਏ ਹੋ ਨਾ ਕਤਲ ਕਰਾਉਣ ਦੀਆਂ ਜਿਵੇਂ ਫਿਲਮ ਵਿੱਚ ਅਮਰੀਸ਼ ਪੁਰੀ ਮਾਲ ਛੱਡਦਾ ਕਾਜਲ ਨੂੰ ਤੁਸੀਂ ਮਾਲ ਛੱਡ ਸੋ ਉਹਨੂੰ ਮੈਂ ਉਹਨੂੰ ਸਾਰੀਆਂ ਗੱਲਾਂ ਦੱਸਣੀਆਂ ਨਾਲ ਲੈਂਦਾ ਹੈ ਪਹੁੰਚੀ ਤੇ ਤਾਂ ਦੱਸੇ ਸੈ ਨਾ ਛੱਡ ਦੇ ਮੈਨੂੰ ਛੱਡ ਦੇ ਇਹਨੂੰ ਅਗਾਂ ਲੈ ਜਾ ਵੀਏ ਲੈ ਜਾ ਨਾ ਛੱਡ ਮੈਨੂੰ ਲੈ ਜਾ ਚੱਲ ਅਗਾਂ